ਸਤਿ ਸ਼੍ਰੀ ਅਕਾਲ, ਡਾਕਟਰ ਸੰਤੋਖ ਸਿੰਘ ਚੰਡੀਗੜ੍ਹ ਤੋਂ। ਆਓ ਅੱਜ ਗੱਲ ਕਰੀਏ ਆਪਣੀ ਮਾਤਰ ਭਾਸ਼ਾ ਪੰਜਾਬੀ ਦੀ। ਪੰਜਾਬੀ ਦੇ ਵਿੱਚ ਜਿਹੜੀ ਇੱਕ ਬਿਮਾਰੀ ਹੈਗੀ ਹੈ, ਜਿਹੜੀ 70% ਲੋਕਾਂ ਨੂੰ ਜਿਹਨੇ ਫੜਿਆ ਹੋਇਆ ਪੂਰੇ ਇੰਡੀਆ ਦੇ ਵਿੱਚ, ਅਤੇ ਉਹਦਾ ਨਾਮ ਹੈਗਾ ਫੈਟੀ ਲੀਵਰ। ਫੈਟੀ ਲੀਵਰ ਦੀ ਆਪਾਂ ਗੱਲ ਕਰਾਂਗੇ, ਫੈਟੀ ਲੀਵਰ ਦੇ ਕਾਰਨ ਕੀ ਹੁੰਦੇ ਹੈ ਉਹਦੀ ਗੱਲ ਕਰਾਂਗੇ, ਫੈਟੀ ਲੀਵਰ ਦਾ ਕਿਸ ਤਰੀਕੇ ਦੀ ਹੁੰਦੀ ਹੈ, ਕਿੰਨੀ ਵਰਾਇਟੀਜ਼ ਹੁੰਦੀਆਂ ਉਹਦੀ ਗੱਲ ਕਰਾਂਗੇ, ਅਤੇ ਫੈਟੀ ਲੀਵਰ ਦੀ ਟ੍ਰੀਟਮੈਂਟ ਕੀ ਹੁੰਦੀ ਹੈ ਅਖੀਰ 'ਚ ਆਪਾਂ ਉਹਦੀ ਗੱਲ ਕਰਾਂਗੇ। ਬਿਲਕੁਲ ਪੰਜਾਬੀ ਦੇ ਵਿੱਚ ਸੌਖੇ ਅੱਖਰਾਂ ਦੇ ਵਿੱਚ ਤੁਹਾਨੂੰ ਮੈਂ ਪੂਰਾ ਲੀਵਰ ਦੀ ਜਿਹੜੀ ਮੈਂ ਸਟੋਰੀ ਸਮਝਾਵਾਂਗਾ। ਤੁਸੀਂ ਜਦ ਅਲਟਰਾਸਾਊਂਡ ਕਰਾਉਂਦੇ ਹੋ ਅਤੇ ਅਲਟਰਾਸਾਊਂਡ ਦੇ ਵਿੱਚ ਫੈਟੀ ਲੀਵਰ ਆ ਜਾਂਦਾ ਹੈ ਅਤੇ ਤੁਸੀਂ ਡਾਕਟਰ ਵਾਂਗੂ ਭੱਜਦੇ ਹੋ ਇੱਧਰ ਉੱਧਰ, ਹੈਨਾ, ਅਤੇ ਉਹ ਜਿਹੜੀ ਭੱਜਣਾ ਪੈਂਦੀਆਂ ਨੇ ਉਹਨੂੰ ਬਚਾਉਣ ਵਾਸਤੇ ਆਪਾਂ ਕੀ ਕਰ ਸਕਦੇ ਹਾਂ ਪਹਿਲੇ ਤੋਂ ਹੀ, ਉਹਦੀ ਡਾਇਟ ਕੀ ਹੈਗੀ ਹੈ ਉਹ ਵੀ ਮੈਂ ਸਮਝਾਊਂਗਾ। ਅੱਜ ਮੈਂ ਆਰਾਮ ਨਾਲ ਬੈਠਾ, ਜੁੜੋ ਮੇਰੇ ਨਾਲ ਤੁਸੀਂ, ਹੈਨਾ, ਅਤੇ ਬਾਕੀ ਤੁਹਾਡਾ ਬਹੁਤ ਧੰਨਵਾਦ, ਤੁਹਾਡਾ ਬਹੁਤ ਧੰਨਵਾਦ, ਥੈਂਕ ਯੂ। ਤੁਸੀਂ ਮੈਨੂੰ ਬਹੁਤ ਅੱਛੇ ਰਿਸਪੋਂਸ ਦਿੰਦੇ ਹੋ ਮੇਰੀ ਵੀਡੀਓਜ਼ ਦਾ, ਬਹੁਤ ਲਾਈਕ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ। ਅਤੇ ਚਲੋ ਆਪਾਂ ਟੋਪਿਕ ਸ਼ੁਰੂ ਕਰੀਏ ਅੱਜ, ਫੈਟੀ ਲੀਵਰ, ਠੀਕ ਹੈ ਜੀ। ਹੁਣ ਫੈਟੀ ਲੀਵਰ ਕਿੰਨੇ ਤਰੀਕੇ ਦਾ ਹੁੰਦਾ ਹੈ? ਦੋ ਤਰੀਕੇ ਦਾ ਹੁੰਦਾ ਹੈ, ਜਿਹਨੇ ਤਰੀਕੇ ਦੇ ਬੰਦੇ ਹੈ ਉਹਨਾਂ ਤਰੀਕੇ ਦਾ ਫੈਟੀ ਲੀਵਰ ਹੈ। ਕਿਸ ਤਰ੍ਹਾਂ? ਇੱਕ ਬੰਦੇ ਉਹ ਹੁੰਦੇ ਆ ਦਾਰੂ ਵਾਲੇ ਪੀਂਦੇ ਹੈ, ਹੈਨਾ, ਇੱਕ ਬੰਦੇ ਦਾਰੂ ਨਹੀਂ ਪੀਂਦੇ, ਦੋ ਕੈਟਾਗਰੀ ਹੈ ਨਾ। ਅਤੇ ਫੈਟੀ ਲੀਵਰ ਦੋ ਤਰੀਕੇ ਦਾ ਹੁੰਦਾ, ਇੱਕ ਹੁੰਦਾ ਕਿ ਐਲਕੋਹਲਿਕ ਫੈਟੀ ਲੀਵਰ, ਇੱਕ ਹੁੰਦਾ ਨੋਨ ਐਲਕੋਹਲਿਕ ਫੈਟੀ ਲੀਵਰ। ਜਿਹੜੇ ਐਲਕੋਹਲਿਕ ਜਿਹੜੇ ਹੈਗੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ ਉਹਦਾ ਲੀਵਰ ਖਰਾਬ ਹੋਣਾ ਹੀ ਆ, ਹੈਨਾ, ਅਤੇ ਜਿਹੜਾ ਨੋਨ ਐਲਕੋਹਲਿਕ ਹੈ, ਜਿਹੜਾ ਨੋਨ ਅਲਕੋਹਲਿਕ ਫੈਟੀ ਲੀਵਰ ਹੈਗਾ, ਅਤੇ ਉਹਦੇ ਵਿੱਚ ਲੋਕ ਆਪਾਂ ਜ਼ਿਆਦਾ ਫਸਦੇ ਜਾ ਰਹੇ ਹਾਂ ਅੱਜ ਕੱਲ੍ਹ, ਕਿ ਇਹ ਆਪਾਂ ਸੋਚਦੇ ਹਾਂ ਕਿ ਆਪਾਂ ਦਾਰੂ ਤਾਂ ਪੀਂਦੇ ਨਹੀਂ, ਅਸੀਂ ਜੀ ਅਸੀਂ ਤਾਂ ਬਹੁਤ ਹੀ ਸ਼ਰੀਫ ਬੰਦੇ ਹਾਂ, ਅਸੀਂ ਤਾਂ ਇੰਨੇ ਜ਼ਿਆਦਾ ਰੱਬ ਨੂੰ ਮੰਨਣ ਵਾਲੇ ਹੈਗੇ ਹਾਂ, ਡਾਇਟ ਇੰਨੀ ਸੋਹਣੀ ਖਾਂਦੇ ਹਾਂ, ਅਸੀਂ ਕੋਈ ਕੁਛ ਨਹੀਂ ਕਰਦੇ, ਦਾਰੂ ਅਸੀਂ ਪੀਂਦੇ ਨਹੀਂ, ਨਸ਼ਾ ਪੱਤਾ ਕਰਦੇ ਨਹੀਂ, ਸਾਡਾ ਲੀਵਰ ਠੀਕ ਰਹੇਗਾ। ਤੁਸੀਂ ਗਲਤ ਫਹਿਮੀ 'ਚ ਹੋ। ਜਿੰਨਾ ਦਾਰੂ ਦਾ ਅਸਰ ਲੀਵਰ 'ਤੇ ਮਾੜਾ ਹੈਗਾ ਹੈ, ਉਨਾ ਹੀ ਅਸਰ ਚੀਨੀ ਦਾ ਮਿੱਠੇ ਦਾ ਫਰਾਈਡ ਚੀਜ਼ਾਂ ਦਾ ਤੁਹਾਡੇ ਲੀਵਰ 'ਤੇ ਪੈਂਦਾ ਹੈ। ਜਿਹੜਾ ਅੱਜ ਕੱਲ੍ਹ ਜਿਹੜਾ ਨੋਨ ਅਲਕੋਹਲਿਕ ਫੈਟੀ ਲੀਵਰ ਮਤਲਬ ਟ੍ਰੈਂਡ ਕਰ ਰਿਹਾ ਇਸ ਟਾਈਮ, ਜਿੰਨੀ ਅਲਟਰਾਸਾਊਂਡ ਕਰਵਾ ਲਓ ਅਤੇ ਦੇਖ ਲਓ ਤੁਹਾਡਾ ਗ੍ਰੇਡ, ਦੇਖੋ ਕਿਹੜਾ ਆਉਂਦਾ ਹੈ, ਗ੍ਰੇਡ 1 ਕਿ ਗ੍ਰੇਡ 2 ਅਤੇ ਗ੍ਰੇਡ 3, ਇਹ ਗ੍ਰੇਡ ਕੀ ਹੁੰਦੇ ਤਾਂ ਮੈਂ ਸਮਝਾਊਂਗਾ ਉਹ ਵੀ ਡਿਟੇਲ ਦੇ ਵਿੱਚ, ਠੀਕ ਹੈ ਜੀ। ਅਤੇ ਆਪਾਂ ਜਿਹੜਾ ਇਹ ਫੈਟੀ ਲੀਵਰ ਜਿਹੜੇ ਦਾਰੂ ਨਹੀਂ ਪੀਂਦੇ ਨੇ ਉਹ ਜਿਹੜਾ ਮਿੱਠਾ ਜ਼ਿਆਦਾ ਖਾਂਦੇ ਨੇ, ਕੈਲਰੀਜ਼ ਫਾਊਂਡ ਇਨ ਐਲਕੋਹਲ, ਦਾਰੂ ਦੇ ਵਿੱਚ 100 ml 250 ਕੈਲਰੀਆਂ ਹੁੰਦੀਆਂ ਨੇ, 100 ਗ੍ਰਾਮ ਚੀਨੀ ਦੇ ਵਿੱਚ 390 ਕੈਲਰੀਆਂ ਹੁੰਦੀਆਂ, 100 ਗ੍ਰਾਮ ਵੀਟ ਦੇ ਵਿੱਚ 360 ਕੈਲਰੀਆਂ ਹੁੰਦੀਆਂ ਨੇ ਤਕਰੀਬਨ, ਅਪਰੋਕਸੀਮੇਟ ਮੈਂ ਲਾ ਰਿਹਾ, ਅਤੇ 100 ਗ੍ਰਾਮ ਜਿਹੜੀ ਚਾਵਲ ਹੈਗਾ ਉਹਦੇ ਵਿੱਚ ਵੀ 370-380 ਦੇ ਕਰੀਬ। ਕਹਿੰਦਾ ਮਤਲਬ ਹੈਗਾ ਕਿ ਜਿਹੜਾ ਦਾਰੂ ਦੀ ਕੈਲਰੀਜ਼ ਹੈਗੀ ਹੈ ਅਤੇ ਰੋਟੀ ਦੀ ਕੈਲਰੀਜ਼ ਹੈਗੀਆਂ ਤਕਰੀਬਨ ਮੈਚ ਕਰਦੀਆਂ, ਠੀਕ ਹੈ। ਇਹ ਕੈਲਰੀਜ਼ ਜ਼ਿਆਦਾ ਅਸੀਂ ਜਦ ਲੈਂਦੇ ਹਾਂ, ਜਦ ਜ਼ਿਆਦਾ ਕੈਲਰੀਜ਼ ਲੈਂਦੇ ਹਾਂ ਸਾਡੀ ਬੋਡੀ ਇਸ ਕੈਲਰੀ ਨੂੰ, ਭਾਅ ਜੀ ਧਿਆਨ ਨਾਲ ਸੁਣਿਓ, ਆ ਜਾਂ ਪੰਜਾਬੀ 'ਚ ਬੋਲਾਂਗਾ, ਬਿਲਕੁਲ ਸਿੰਪਲ ਲੈਂਗੁਏਜ ਲੇਮੈਨ ਲੈਂਗੁਏਜ ਵਿੱਚ ਬੋਲਾਂਗਾ। ਅਤੇ ਜਿਹੜਾ ਆਪਾਂ ਕੈਲਰੀਜ਼ ਖਾਂਦੇ ਹਾਂ ਕਿਸੇ ਵੀ ਤਰੀਕੇ ਦੇ ਨਾਲ, ਐਕਸਟਰਾ ਕੈਲਰੀਜ਼, ਅਤੇ ਉਹ ਜਿਹੜੀ ਕੈਲਰੀਜ਼ ਹੈਗੀਆਂ ਸਾਡੀ ਬੋਡੀ ਪਹਿਲੇ ਮਸਲ ਸੈੱਲ 'ਚ ਦਿੰਦੀ ਹੈ, ਉਸ ਤੋਂ ਬਾਅਦ ਲੀਵਰ ਸੈੱਲ 'ਚ ਦਿੰਦੀ ਹੈ, ਉਸ ਤੋਂ ਬਾਅਦ ਉਹ ਕੈਲਰੀ ਜਿਹੜੀ ਹੈਗੀ ਹੈ ਨਾ, ਸਾਡਾ ਜਿਹੜਾ ਸਰੀਰ ਹੈ ਨਾ, ਇਹ HDFC ਬੈਂਕ ਬੋਲਦਾ ਮੈਂ ਕਿ ਇਹ ਇਕੱਲੀ ਇਕੱਲੀ ਪੈਸੇ ਨੂੰ ਸੰਭਾਲ ਕੇ ਰੱਖਦੀ ਹੈ, ਅਤੇ ਇਹ ਜਿਹੜੀ ਇਕੱਲੀ ਇਕੱਲੀ ਕੈਲਰੀ ਹੈਗੀ ਹੈ ਸੰਭਾਲਦੀ ਕਿਵੇਂ ਹੈ, ਫੈਟ ਬਣਾ ਕੇ ਥੋੜ੍ਹਾ ਢਿੱਡ ਕੱਢ ਦੇਗੀ, ਗੋਗੜ ਕੱਢ ਦੇਗੀ, ਹੈਨਾ, ਅਤੇ ਆਪਾਂ ਗੋਗੜ ਤੋਂ ਡਰਦੇ ਹਾਂ, ਗੋਗੜ ਜਿਹੜੀ ਦਿਖਦੀ ਹੈ ਤਾਂ ਡਰਦੇ ਹਾਂ, ਭਾਅ ਜੀ ਜਿਹੜਾ ਲੀਵਰ ਫੈਟੀ ਹੋ ਰਿਹਾ ਉਹ ਤੁਹਾਨੂੰ ਦਿਖ ਨਹੀਂ ਰਿਹਾ, ਉਹਦੀ ਮਾਰ ਬਹੁਤ ਲੰਬੀ ਹੈ, ਉਹ ਤੁਹਾਡੀ ਜ਼ਿੰਦਗੀ ਨੂੰ ਘਟਾਏਗਾ। ਅਤੇ ਆਪਾਂ ਅੱਜ ਉਹਨੂੰ ਧਿਆਨ ਨਾਲ ਦੇਖਣਾ ਕਿ ਇਹ ਆਪਾਂ ਜਿਹੜੀਆਂ ਜਿੰਨੀਆਂ ਵੀ ਆਪਾਂ ਓਵਰ ਕੈਲਰੀਜ਼ ਖਾਂਦੇ ਹਾਂ, ਓਵਰ ਮਿੱਠਾ ਖਾਂਦੇ ਹਾਂ, ਨਜਾਇਜ਼ ਹੀ ਆਪਾਂ ਜਿਹੜੇ ਸਨੈਕ ਟਾਈਮ ਦੇ ਵਿੱਚ ਬਿਸਕਿਟ ਕਰੀਮ ਵਾਲੇ ਖਾਂਦੇ ਹਾਂ, 2 ਸੈਕਿੰਡ ਦਾ ਸਵਾਦ ਹੈ, 2 ਸੈਕਿੰਡ ਦਾ ਸਵਾਦ ਹੈ, ਅਤੇ ਘੱਟ ਤੋਂ ਘੱਟ ਘੰਟਿਆਂ ਦੇ ਵਿੱਚ ਤੁਹਾਡੀ ਜ਼ਿੰਦਗੀ ਘਟਾ ਦਿੰਦਾ ਹੈ,
ਬਾਅਦ ਚੋਂ ਜਾ ਕੇ ਅਖੀਰ 'ਚ, ਹੁਣ ਨਹੀਂ ਕੁਛ ਵੀ ਹੋਣਾ, ਹੁਣ ਤੁਸੀਂ ਫਿੱਟ ਹੋ, ਸਵਾਲ ਲੈ ਲਓ ਜਿੰਨਾ ਲੈਣਾ। ਲੇਕਿਨ ਆਪਾਂ ਗੱਲ ਕਰਨੀ ਹੈ ਜਦ ਲਾਈਫ ਹੁੰਦੀ ਹੈ 50+, ਸਾਰੀਆਂ ਬਿਮਾਰੀਆਂ ਉਦੋਂ ਬਾਹਰ ਨਿਕਲਦੀਆਂ ਨਾ ਫਿਰ। ਅਤੇ ਜਿਹੜਾ ਆਪਾਂ ਫੈਟ, ਜਿਹੜਾ ਆਪਾਂ ਕੈਲਰੀਜ ਖਾਂਦੇ ਹਾਂ, ਜਿਹੜਾ ਆਪਾਂ ਆ ਫੈਟ ਗਲਤ ਮਲਤ ਖਾਂਦੇ ਹਾਂ, ਉਹਦੇ ਨਾਲ ਕੀ ਹੁੰਦਾ ਹੈ ਕਿ ਜਿਹੜੇ ਲੀਵਰ ਦੇ ਸੈੱਲ ਹੁੰਦੇ ਨੇ, ਲੀਵਰ ਦੇ ਸੈੱਲ ਦੇ ਵਿੱਚ ਫੈਟ ਜੰਮਣਾ ਸ਼ੁਰੂ ਹੋ ਜਾਂਦਾ ਹੈ। ਉਸ ਪ੍ਰੋਸੈਸ ਨੂੰ ਆਪਾਂ ਕਹਿੰਦੇ ਹਾਂ ਸਟੀਓਟੋਸਿਸ, ਠੀਕ ਹੈ, ਸਟੀਓਟੋਸਿਸ ਕਹਿੰਦੇ ਹਾਂ ਆਪਾਂ ਨੂੰ। ਅਤੇ ਇਹ ਜਿਹੜਾ ਪ੍ਰੋਸੈਸ ਹੈ ਜਿਹਦੇ ਵਿੱਚ ਸੈੱਲ ਦੇ ਵਿੱਚ, ਸੈੱਲ ਦੇ ਆਲੇ ਦੁਆਲੇ ਫੈਟ ਜਮ੍ਹਾਂ ਹੋਣਾ ਸ਼ੁਰੂ ਹੁੰਦਾ, ਨਾਮ ਨੂੰ ਮਾਰੋ ਗੋਲੀ ਤੁਸੀਂ, ਆਪਾਂ ਮੋਟੀ ਗੱਲ ਕਰਦੇ ਹਾਂ ਕਿ ਇਹ ਜਿਹੜਾ ਸੈੱਲ ਦੇ ਆਲੇ ਦੁਆਲੇ ਜਿਹੜਾ ਫੈਟ ਆਉਂਦਾ, ਇਹ ਫੈਟ ਕੀ ਕਰਦਾ, ਇਹ ਫੈਟ ਜਿਹੜਾ ਹੈਗਾ ਇਹ ਕਿੱਥੋਂ ਆਉਂਦਾ? ਇੱਕ ਤਾਂ ਡਾਇਟ ਤੋਂ ਆ ਗਿਆ, ਤੁਸੀਂ ਜਿਹੜਾ ਜ਼ਿਆਦਾ ਗਲਤ ਮਲ ਖਾਧਾ, ਕੁਛ ਲੀਵਰ ਵੀ ਬਣਾਉਂਦਾ, ਕੁਛ ਲੀਵਰ ਵੀ ਬਣਾਉਂਦਾ, ਠੀਕ ਹੈ। ਇਹ ਲੀਵਰ ਤੁਹਾਡਾ ਫੈਟ ਆਪਣੇ ਆਪ ਬਣਾਉਂਦਾ ਤੁਹਾਡੀ ਰੋਟੀਆਂ 'ਚੋਂ, ਤੁਸੀਂ ਫੈਟ ਖਾਉਣਾ ਲੀਵਰ ਤੁਹਾਨੂੰ ਬਣਾਉਂਦਾ। ਜੇ ਤੁਸੀਂ ਉੱਤੋਂ ਓਵਰ ਖਾ ਲਈ ਕੈਲਰੀ, ਅਤੇ ਉਹ ਜਿਹੜਾ ਫੈਟ ਜਮ੍ਹਾਂ ਹੋਣਾ ਸ਼ੁਰੂ ਹੋ ਗਿਆ ਲੀਵਰ ਦੇ ਸੈੱਲ 'ਤੇ, ਲੀਵਰ ਦੇ ਸੈੱਲ ਦਾ ਨਾਮ ਹੈਗਾ ਹੈਪੈਟੋਸਾਈਟਸ, ਠੀਕ ਹੈ ਜੀ, ਹੈਪੈਟੋਸਾਈਟਸ। ਅਤੇ ਜਿਹੜਾ ਇਹ ਜਿਹੜਾ ਫੈਟ ਜਮ੍ਹਾਂ ਹੋ ਗਿਆ ਲੀਵਰ ਦੇ ਜਿਹੜੇ ਸੈੱਲ ਦੇ ਉੱਤੇ, ਇਹਦੀ ਜਿਹੜੀ ਸ਼ਕਲ ਦੇਖੋ, ਆਹ ਲੀਵਰ ਦੇਖੋ ਤੁਸੀਂ, ਬੜਾ ਮੁਲਾਇਮ ਹੈ, ਤੁਹਾਡੇ ਕੋਲ ਕਰ ਦਿੰਦਾ, ਆਹ ਬੜਾ ਮੁਲਾਇਮ ਲੀਵਰ ਹੈ, ਅਤੇ ਆਹ ਥੋੜ੍ਹਾ ਜਿਹਾ ਖੁਰਦਰਾ ਜਿਹਾ ਹੋ ਗਿਆ, ਆਹ ਖੁਰਦਰਾ ਜਿਹਾ ਹੋ ਗਿਆ, ਮਤਲਬ ਵੀ ਤੁਸੀਂ ਮਹਿਸੂਸ ਕਰੋ ਦੇਖ ਕੇ ਹੀ, ਖੁਰਦਰਾ ਜਿਹਾ ਹੋ ਗਿਆ ਥੋੜ੍ਹਾ ਜਿਹਾ, ਠੀਕ ਹੈ ਜੀ। ਇੱਥੇ ਫੈਟ ਜਮ੍ਹਾਂ ਹੋਣਾ ਸ਼ੁਰੂ ਹੋ ਗਿਆ। ਆਹ ਲੀਵਰ ਦੀ ਰੰਗਤ ਹੈ ਜੋ ਅਸੀਂ ਕਦੀ ਆਪਾਂ ਚੈੱਕ ਕਰ ਸਕੀਏ ਬੰਦੇ ਦੇ ਵਿੱਚ ਕਿ ਲੀਵਰ ਦਿਖਦਾ ਕਿਹੋ ਜਿਹਾ, ਅਤੇ ਇਹੋ ਜਿਹਾ ਦਿਖੇਗਾ, ਖੁਰਦਰਾ ਹੋ ਜਾਵੇਗਾ। ਅਤੇ ਡਾਕਟਰ ਜਿਹੜੇ ਹੈਗੇ ਆ ਅਲਟਰਾਸਾਊਂਡ ਲਿਖ ਦਿੰਦੇ ਆ ਹਾਈਪਰ ਈਕੋਜੈਨਿਕ ਸ਼ੈਡੋਜ ਫਾਊਂਡ, ਹੈ ਨਾ, ਅਤੇ ਜਾਂ ਹਾਈਪੋਜੈਨਿਕ ਸ਼ੈਡੋਜ ਫਾਊਂਡ ਲਿਖ ਦਿੰਦੇ ਆ, ਕਿ ਉਹਨਾਂ ਨੂੰ ਦਿਖ ਰਿਹਾ ਕਿ ਉਹ ਉੱਬੜ ਖਾਬੜ ਬਣ ਗਿਆ, ਉਹਦਾ ਮਤਲਬ ਕਿ ਸੈੱਲ ਦੇ ਵਿੱਚ, ਸੈੱਲ ਦੇ ਆਲੇ ਦੁਆਲੇ ਫੈਟ ਜਮ੍ਹਾਂ ਹੋਣਾ ਸ਼ੁਰੂ ਹੋ ਗਿਆ। ਇਸ ਤੋਂ ਜਿਹੜਾ ਫੈਟ ਜਮ੍ਹਾਂ ਸ਼ੁਰੂ ਹੋ ਗਿਆ, ਇਹ ਕੀ ਕਰਦਾ, ਇਹ ਜਿਹੜੇ ਜਿਹੜਾ ਸੈੱਲ ਹੁੰਦਾ ਉਹਦੇ 'ਤੇ ਨੁਕਸਾਨ ਪੈਦਾ ਕਰਦਾ, ਇੰਜਰੀ ਪੈਦਾ ਕਰਦਾ, ਅਤੇ ਇਹਨੂੰ ਆਪਾਂ ਕਹਿੰਦੇ ਹਾਂ ਨੈਸ਼, ਨੋਨ ਐਲਕੋਹਲਿਕ ਸਟੀਟੋਹੈਪੇਟਾਈਟਿਸ, ਠੀਕ ਹੈ, ਛੱਡੋ ਨਾਮ ਛੱਡੋ, ਨੈਸ਼ ਕਹਿੰਦੇ ਆ ਵੈਸੇ ਇਹਨੂੰ, ਮੋਟਾ ਮੋਟਾ ਸੁਣੋ ਨਾਮ। ਅਤੇ ਇਹਦੇ ਵਿੱਚ ਇਹ ਹੈ ਕਿ ਇਹਦੇ ਵਿੱਚ ਫੈਟ ਨੇ ਨੁਕਸਾਨ ਪਹੁੰਚਾਉਣਾ ਸ਼ੁਰੂ ਕਰਤਾ, ਇਹ ਗ੍ਰੇਡ 2 ਆ ਗਿਆ, ਨਾਓ ਗ੍ਰੇਡ 2। ਅਤੇ ਜਿਹੜੇ ਗ੍ਰੇਡ 2 ਵਾਲੇ ਬੰਦੇ ਨੇ, ਉਹਨਾਂ ਦੇ ਲੀਵਰ ਦੇ ਵਿੱਚ, ਸੈੱਲ ਦੇ ਵਿੱਚ ਨੁਕਸਾਨ ਪੈਣਾ ਸ਼ੁਰੂ ਹੋ ਗਿਆ ਡਿਊ ਟੂ ਫੈਟ, ਨੋਟ ਡਿਊ ਟੂ ਐਲਕੋਹਲ ਫਰੋਮ ਦਾਰੂ। ਅਤੇ ਜਿਹੜੇ ਦਾਰੂ ਨਹੀਂ ਵੀ ਪੀਂਦੇ ਨੇ, ਧਿਆਨ ਨਾਲ ਮੈਂ ਗੱਲ ਸੁਣਿਓ ਅੱਜ ਧਿਆਨ ਨਾਲ, ਅਤੇ ਇਹਨਾਂ ਦੇ ਫੈਟੀ ਲੀਵਰ ਹੋ ਰਹੇ ਨੇ, ਅਤੇ ਜਿਹੜਾ ਨੁਕਸਾਨ ਹੋਇਆ ਇਹ ਸੈੱਲ ਜਿਹੜਾ ਹੁੰਦਾ ਲੀਵਰ ਦਾ ਸੈੱਲ, ਇਹ ਥੋੜ੍ਹਾ ਮੋਟਾ ਹੋ ਜਾਂਦਾ, ਇਹ ਫਿਰ ਸੋਜਿਸ਼ ਆ ਗਈ ਸੈੱਲ ਦੇ ਵਿੱਚ, ਆਪਾਂ ਕਿ ਲੀਵਰ ਸੋਜਿਸ਼ ਆ ਗਈ ਕਹਿੰਦੇ ਨਾ ਆਪਾਂ, ਲੀਵਰ ਸੋਜਿਸ਼ ਆ ਗਈ, ਉਹ ਲੀਵਰ ਸੋਜਿਸ਼ ਕੁਛ ਨਹੀਂ ਹੈਗੀ, ਉਹ ਲੀਵਰ ਜਿਹੜਾ ਸੈੱਲ ਦੇ ਵਿੱਚ, ਤੋ ਜਿਹੜਾ ਆਲੇ ਦੁਆਲੇ ਜਿਹੜਾ ਫੈਟ ਜਮ੍ਹਾਂ ਹੋਇਆ ਸੈੱਲ ਸੁੱਜ ਗਿਆ, ਅਤੇ ਆਪਾਂ ਨੂੰ ਸੋਜਿਸ਼ ਕਹਿ ਦਿੰਦੇ ਹਾਂ, ਉਸ ਤੋਂ ਬਾਅਦ ਜਿਹੜੇ ਹੈਗੇ ਨੇ ਉਹ ਸੈੱਲ ਉਹ ਮਰਨੇ ਸ਼ੁਰੂ ਹੋ ਜਾਂਦੇ ਆ ਲੀਵਰ ਦੇ ਸਟੇਜ 2 ਦੇ ਵਿੱਚ, ਜਿੱਥੇ ਜਦ ਉਹ ਜਿਹੜੇ ਸੈੱਲ ਜਿਹੜੇ ਹੈਗੇ ਆ ਉਹਨੂੰ ਰਿਪਲੇਸ ਕਰਦਾ ਕੈਲੋਜਨ, ਕੈਲੋਜਨ ਫਾਈਬਰ ਰਬੜ ਬੈਂਡ, ਠੀਕ ਹੈ ਜੀ। ਇਹ ਆਉਂਦੀ ਹੈ ਸਟੇਜ 2, ਇਹਨੂੰ ਆਪਾਂ ਕਹਿੰਦੇ ਹਾਂ ਸਟੀਟੋਹੈਪੇਟਾਈਟਿਸ। ਇਹ ਤੁਸੀਂ ਦੇਖ ਲਓ ਆਹ ਹੈਗੀ ਹੈ ਸਟੇਜ, ਆਹ ਵਾਲੀ, ਇਹਦਾ ਦੇਖੋ ਇਹਦੀ ਹੋਗੀ ਜਿਹੜੀ ਸਟੇਜ, ਅਤੇ ਇਹ ਜਿਹੜਾ ਹੈਗਾ, ਅਤੇ ਇਹਦੇ ਵਿੱਚ ਦੇਖੋ ਰੰਗ ਵੀ ਬਦਲ ਗਿਆ ਲੀਵਰ ਦਾ, ਜਿਹੜਾ ਇਹ ਬਿਲਕੁਲ ਸਾਫ ਸੀਗਾ ਇਹ ਖੁਰਦਰਾ ਹੋ ਕੇ ਇਹ ਕਾਲੇ ਪੰਚ, ਗ੍ਰੇ ਪੰਚ ਆਉਣਾ ਸ਼ੁਰੂ ਹੋ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਆਉਂਦੀ ਹੈ ਸਟੇਜ ਸਾਡੀ, ਜਿਹੜਾ ਸੈੱਲ ਹੋਰ ਫੁੱਲ ਫੁੱਲ ਕੇ, ਹੋਰ ਫੁੱਲ ਫੁੱਲ ਕੇ ਉਹਦੇ ਵਿੱਚ ਸਕਾਰਸ ਬਣਨੇ ਸ਼ੁਰੂ ਹੋ ਜਾਂਦੇ ਨੇ, ਉਹਦੇ ਵਿੱਚ ਮਤਲਬ ਕਿ ਉਹ ਸੈੱਲ ਜਿਹੜਾ ਹੈਗਾ ਨਾ ਕਾਲਾ ਪੰਚ ਆ ਜਾਣਾ ਸ਼ੁਰੂ ਹੋ ਜਾਂਦਾ, ਉਹਨੂੰ ਆਪਾਂ ਕਹਿੰਦੇ ਹਾਂ ਲੀਵਰ ਫਾਈਬਰੋਸਿਸ, ਲੀਵਰ ਫਾਈਬਰੋਸਿਸ। ਆਪਾਂ ਇਹਦੇ ਵਾਸਤੇ ਡਾਕਟਰ ਚੈੱਕ ਕਰਾਉਂਦੇ ਨੇ, ਫਾਈਬਰੋਸਕੈਨ, ਫਾਈਬਰੋਸਕੈਨ ਚੈੱਕ ਕਰਾਉਂਦੇ, ਤੁਹਾਡਾ ਲੀਵਰ ਕਿੰਨਾ ਫਾਈਬਰੋਸਿਸ ਹੋ ਚੁੱਕਿਆ। ਉਹਦੀ ਜਿਹੜੀ ਸ਼ਕਲ ਹੁੰਦੀ ਹੈ ਲੀਵਰ ਦੀ ਉਹ ਆਹ ਹੁੰਦੀ ਆ, ਆਹ ਥੱਲੇ ਵਾਲੀ। ਅਗਰ ਇਹ ਫਾਈਬਰੋਸਿਸ ਵੱਧ ਜਾਵੇ ਬਹੁਤ ਜ਼ਿਆਦਾ, ਇਹ ਫਾਈਬਰੋਸਿਸ ਬਹੁਤ ਜ਼ਿਆਦਾ ਵੱਧ ਜਾਵੇ ਤਾਂ ਇਹਨੂੰ ਕਹਿੰਦੇ ਹਾਂ ਆਪਾਂ ਲੀਵਰ ਸਿਰੋਸਿਸ, ਆਹ ਵਾਲਾ। ਇਹ ਇੱਥੇ ਆ ਕੇ ਲੀਵਰ ਡੈਮੇਜ ਹੁੰਦਾ ਪੂਰਾ, ਇੱਥੇ ਆ ਕੇ ਸਿਰੋਸਿਸ, ਇਹ ਪਾਣੀ ਛੱਡਦਾ ਅਤੇ ਢਿੱਡ ਵਿੱਚ ਐਸਾਈਡਸ ਪੈਦਾ ਕਰਦਾ। ਅਤੇ ਇਹ ਤੁਹਾਨੂੰ ਮੈਂ ਪੂਰੀ ਸਟੋਰੀ ਮਤਲਬ ਆਸਾਨ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਲੀਵਰ ਦੀ ਕੀ ਇਹ ਕਿੰਨੀ ਕਿੰਨੀ ਟਾਈਪ ਦਾ ਹੁੰਦਾ ਅਤੇ ਕਿਸ ਤਰ੍ਹਾਂ ਇਹਨੂੰ ਆਪਾਂ ਸਮਝ ਸਕੀਏ। ਅਤੇ ਮੈਂ ਇਹਨੂੰ ਹੁਣ ਥੋੜ੍ਹਾ ਪਾਸੇ ਰੱਖਦੀ ਹਾਂ।
ਤੇ ਆਪਾਂ ਹੁਣ ਗੱਲ ਕਰਦੇ ਆ ਇਸ ਤੋਂ ਬਾਅਦ ਕਿ ਇਹਦਾ ਹੁਣ ਹੱਲ ਕੀ ਹੈ, ਇਹਦਾ ਕਾਰਨ ਕੀ ਕੀ ਹੈਗੇ ਆ। ਇਹਦੇ ਜਿਹੜੇ ਕਾਰਨ ਹੈਗੇ ਆ ਉਹ ਹੈਗੇ ਆ ਕਿ ਆਪਾਂ ਜਿਹੜੇ ਕਾਰਬੋਹਾਈਡਰੇਟ ਜ਼ਿਆਦਾ ਖਾਂਦੇ ਆ, ਠੀਕ ਹੈ। ਕਾਰਬੋਹਾਈਡਰੇਟ ਵਿੱਚ ਸਾਰਾ ਮਿੱਠਾ ਸ਼ਹਿਦ ਸ਼ੂਦ ਜਿਹਨੂੰ ਵੀ ਹੈ, ਆਪਾਂ ਕਹਿੰਦੇ ਮਿੱਠਾ ਖਾਧਾ, ਸ਼ਹਿਦ ਖਾ ਲਿਆ ਜੀ, ਸ਼ਹਿਦ ਨਹੀਂ ਖਾਇਆ ਜੀ, ਅਸੀਂ ਕੁਛ ਹੋਰ ਗੁੜ ਖਾ ਲਿਆ, ਸ਼ੱਕਰ ਖਾ ਲਈ, ਭਾਜੀ ਸਭ ਇੱਕੋ ਚੀਜ਼ਾਂ ਨੇ। ਤੁਸੀਂ ਕੈਲਰੀ ਖਾਣੀ ਹੈ ਜਿੰਨੀ ਆਪਣੀ ਕੈਲਰੀ ਆਪਣੀ ਬੋਡੀ ਦੇ ਨੀਡ ਦੇ ਹਿਸਾਬ ਨਾਲ ਖਾਣੀ ਹੈ। ਦੂਜਾ ਕਾਰਨ ਹੈਗਾ ਇਹਦਾ ਜੀ, ਰੈੱਡ ਮੀਟ ਜਿਹੜੇ ਖਾਂਦੇ ਨੇ, ਜਿਹੜੇ ਚਮੜੀ ਵਾਲਾ ਜਾਨਵਰ ਖਾਂਦੇ ਨੇ, ਜਿਸ ਤਰ੍ਹਾਂ ਬੱਕਰਾ, ਬੀਫ ਵਗੈਰਾ ਜਾਂ ਹੋਰ ਜਿਹੜੇ ਸਮਾਨ ਜਿਹੜੇ ਉੱਤੇ ਵਾਲੇ ਹੈਗੇ ਨੇ, ਉਹਨਾਂ ਨੂੰ ਖਾਂਦੇ ਨੇ, ਉਹਦੇ ਵਿੱਚ ਇਹ ਜਿਹੜਾ ਹੈਗਾ ਨਾ, ਇਹ ਫੈਟੀ ਲੀਵਰ ਦੇ ਚਾਂਸਿਸ ਵੱਧ ਜਾਂਦੇ ਨੇ। ਜਿਨ੍ਹਾਂ ਦਾ ਪੇਟ ਠੀਕ ਨਹੀਂ ਹੈਗਾ, ਜਿਨ੍ਹਾਂ ਨੂੰ ਲੈਟਰੀਨ ਕਦੀ ਦਿਨ 'ਚ 4-5 ਵਾਰ ਆਉਂਦੀ ਹੈ, ਗੱਟ ਫੋਰਮੇਸ਼ਨ ਠੀਕ ਨਹੀਂ ਹੈਗੀ, ਪ੍ਰੋਬੈਟਿਕ ਨਹੀਂ ਠੀਕ ਹੈਗੇ, ਪ੍ਰੀਬੈਟਿਕ ਨਹੀਂ ਖਾਂਦੇ ਉਹ, ਸਲਾਦ ਨਹੀਂ ਖਾਂਦੇ, ਦਹੀਂ ਨਹੀਂ ਖਾਂਦੇ, ਪ੍ਰੋਬੈਟਿਕ ਮਤਲਬ ਦਹੀਂ, ਪ੍ਰੋਬੈਟਿਕ ਹੁੰਦਾ ਜਿਹਦੇ ਬੈਕਟੀਰੀਆ ਪਿਆ ਹੁੰਦਾ, ਜਿਹੜੇ ਚੀਜ਼ ਦੇ ਵਿੱਚ ਬੈਕਟੀਰੀਆ ਪਿਆ ਉਹਨੂੰ ਕਹਿੰਦੇ ਆ ਪ੍ਰੋਬੈਟਿਕ, ਅਤੇ ਜਿਹੜਾ ਉਹ ਬੈਕਟੀਰੀਆ ਖਾਂਦਾ ਉਹਨੂੰ ਕਹਿੰਦੇ ਆ ਪ੍ਰੀਬੈਟਿਕ। ਖਾਂਦਾ ਕਿਹਨੂੰ ਹੈ ਬੈਕਟੀਰੀਆ? ਖੰਡ ਨਹੀਂ ਖਾਂਦਾ, ਉਹ ਖਾਂਦਾ ਫਾਈਬਰ। ਅਤੇ ਅਗਰ ਅਸੀਂ ਦਹੀਂ ਦੇ ਨਾਲ ਸਲਾਦ ਖਾ ਲਈਏ ਅਤੇ ਪ੍ਰੋਬੈਟਿਕ ਅਤੇ ਪ੍ਰੀਬੈਟਿਕ ਅਸੀਂ ਖਾ ਲਿਆ, ਇਹ ਤੁਹਾਨੂੰ ਮੈਂ ਦੇਸੀ ਲੈਂਗੁਏਜ ਵਿੱਚ ਦੱਸਦਾ, ਅਤੇ ਬਾਕੀ ਮਾਰਕੀਟ ਵਿੱਚ ਕੈਪਸੂਲ ਮਿਲਦੇ ਨੇ ਪ੍ਰੋਬੈਟਿਕ ਪ੍ਰੀਬੈਟਿਕ ਦੇ, ਅਤੇ ਉਹ ਚਲੋ ਉਹਨੂੰ ਛੱਡਿਓ ਅਤੇ ਮੇਰੀ ਗੱਲ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ। ਅਤੇ ਜਿਹੜਾ ਇਹ ਜਿਹੜੀ ਪੇਟ ਦੀ ਜਿਹੜੀ ਟੋਕਸੀਸਿਟੀ, ਪੇਟ ਦਾ ਜਿਹੜਾ ਗੰਦ ਨਿਕਲਣਾ ਸਰੀਰ 'ਚੋਂ ਜ਼ਰੂਰੀ ਹੈ, ਮਲ ਦਾ ਸੜਨਾ, ਪ੍ਰੋਪਰ ਸੜ ਕੇ ਮਲ ਜਿਹੜਾ ਹੈਗਾ ਆਪਣੇ ਸਾਰੇ ਵਿਟਾਮਿਨ ਸਰੀਰ ਵਿੱਚ ਦਿੰਦਾ, ਇਹ ਸੜਨ ਪੈਦਾ ਕੌਣ ਕਰਦਾ ਹੈ? ਇਹ ਬੈਕਟੀਰੀਆ ਕਰਦਾ, ਠੀਕ ਹੈ ਜੀ। ਅਤੇ ਜਿਹੜਾ ਇਹ ਬੈਕਟੀਰੀਆ ਹੈਗਾ ਇਹ ਸਾਨੂੰ ਦੱਸਿਆ ਤੁਹਾਨੂੰ ਮੈਂ ਕਿ ਆਹ ਹੁੰਦਾ, ਬਾਕੀ ਯਾਕੂਲ ਟਾਈਪ ਕਈ ਚੀਜ਼ਾਂ ਮਿਲਦੀਆਂ ਨੇ, ਹੈ ਨਾ, ਅਤੇ ਉਹ ਤੁਸੀਂ ਉਹ ਤੁਹਾਨੂੰ ਵੈਸੇ ਨਾਮ ਲੈਤਾ, ਮਤਲਬ ਕੋਈ ਵੀ ਪ੍ਰੋਬੈਟਿਕ ਡਰਿੰਕ ਤੁਸੀਂ ਲੈ ਸਕਦੇ ਹੋ। ਅਤੇ ਇਹਦੇ ਵਿੱਚ ਹੁਣ ਆਪਣਾ ਜਿਹੜਾ ਆਪਾਂ ਜਿਹੜਾ ਫੈਟੀ ਚੀਜ਼ ਖਾਂਦੇ ਹਾਂ ਨਾ, ਕੋਈ ਵੀ ਜਿਸ ਤਰ੍ਹਾਂ ਚਿਕਨ ਵੀ ਖਾਂਦੇ ਹਾਂ, ਚਿਕਨ ਦੇ ਵਿੱਚ ਜਿਹੜਾ ਲੈਗ ਪੀਸ ਹੁੰਦੇ ਨੇ, ਲੋਲੀਪੋਪ ਕਹਿੰਦੇ ਆ ਤੁਸੀਂ, ਤੁਹਾਨੂੰ ਮੈਂ ਇੱਕ ਚੀਜ਼ ਦੱਸ ਦਿੰਦਾ ਕਿ ਅਮੈਰੀਕਾ ਦੇ ਵਿੱਚ ਸਿਰਫ ਚੈਸਟ ਪੀਸ ਖਾਇਆ ਜਾਂਦਾ ਹੈ ਚਿਕਨ ਦਾ, ਜਿਹੜਾ ਥੱਲੇ ਵਾਲਾ ਲੈਗ ਪੀਸ ਹੈਗਾ ਨਾ ਉਹ ਉੱਥੇ ਲਾਈਕ ਨਹੀਂ ਕਰਦੇ ਲੋਕ, ਅਤੇ ਸਾਡੇ ਪੰਜਾਬੀ ਇੱਥੇ ਕਹਿੰਦੇ ਵੀ ਲੈ ਵੀ ਲੋਲੀਪੋਪ, ਹੈ ਨਾ, ਉਹਦੇ 'ਚ ਫੈਟ ਜ਼ਿਆਦਾ ਹੁੰਦਾ। ਅਤੇ ਭਾਅ ਜੀ ਧਿਆਨ ਨਾਲ, ਜਿੱਥੇ ਯਾਦ ਰੱਖਿਓ ਜਿੱਥੇ ਜ਼ਿਆਦਾ ਸਵਾਦ ਹੈ ਨਾ ਉੱਥੇ ਕੋਈ ਨਾ ਕੋਈ ਹਾਨੀ ਹੈ, ਇਹ ਹੁਣ ਰੱਬ ਦੀ ਮਿਹਰ ਹੈ, ਮੈਂ ਇੱਥੇ ਕੁਛ ਨਹੀਂ ਕਰ ਸਕਦਾ। ਅਤੇ ਜਿਹੜੀ ਚੀਜ਼ ਜ਼ਿਆਦਾ ਸਵਾਦ ਲੱਗਦੀ ਹੈ ਉਹ ਨੁਕਸਾਨ ਕਰਦੀ ਹੈ, ਅਤੇ ਜਿਹੜੀ ਚੀਜ਼ ਸਾਡੇ ਫਾਇਦੇਮੰਦ ਹੈ ਉਹ ਕੌੜੀ ਹੁੰਦੀ ਹੈ। ਹੁਣ ਲੀਵਰ ਦਾ ਜਿਹੜਾ ਇਲਾਜ ਪਤਾ ਕੀ ਹੈਗਾ, ਸਾਰੀਆਂ ਕੌੜੀ ਚੀਜ਼ਾਂ ਹੈ, ਤੁਹਾਨੂੰ ਅੱਗੇ ਦੱਸੂੰਗਾ ਜਾ ਕੇ, ਜੁੜੇ ਰਹੋ ਮੇਰੇ ਨਾਲ। ਅਤੇ ਇਹਦੇ ਵਾਸਤੇ ਟੈਸਟ ਆਪਾਂ ਕਿਹੜੇ ਕਿਹੜੇ ਕਰਵਾਉਣੇ ਚਾਹੀਦੇ ਹੈ ਦੇਖਣ ਵਾਸਤੇ ਕਿ ਸਾਨੂੰ ਇਹ ਫੈਟੀ ਲੀਵਰ ਹੋ ਗਿਆ ਕਿ ਲੀਵਰ ਫਾਈਬਰੋਸਿਸ ਹੋ ਗਿਆ। ਇਹਦੇ ਵਾਸਤੇ ਅਸੀਂ ਪਹਿਲੇ ਅਲਟਰਾਸਾਊਂਡ ਕਰਵਾ ਲਈਏ, ਅਗਰ ਅਲਟਰਾਸਾਊਂਡ ਕੁਛ ਆਉਂਦਾ ਹੈ ਤਾਂ ਅਸੀਂ ਫਿਰ ਇਹਦਾ ਲਿਪਿਡ ਪ੍ਰੋਫਾਈਲ ਕਰਾ ਸਕਦੇ ਹਾਂ, ਜਿਹਦੇ 'ਚ ਟ੍ਰਾਈਗਲੀਸਰਾਈਡ ਕੋਲੈਸਟ੍ਰੋਲ ਲੈਵਲ ਆਪਾਂ ਦੇਖ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਆਪਣਾ ਬੈਲੀ ਫੈਟ, ਜਿਹਨਾਂ ਦਾ ਬੈਲੀ ਫੈਟ ਜ਼ਿਆਦਾ ਹੈ, ਜਿਹਨਾਂ ਦਾ BMI ਜ਼ਿਆਦਾ ਹੈ, ਅਤੇ ਉਹ ਬੰਦੇ ਜਿਹੜੇ ਹੈਗੇ ਨੇ ਉਹ ਫਾਈਬਰੋ ਸਕੈਨ ਵੀ ਕਰਾ ਸਕਦੇ ਨੇ, ਉਹਦੇ ਸਾਡੀ ਡੈਮੇਜ ਪਤਾ ਲੱਗ ਜਾਂਦੀ ਹੈ। ਅੱਜ ਕੱਲ੍ਹ ਇਹ ਟੈਸਟ ਆ ਚੁੱਕੇ ਨੇ, ਆਪਾਂ ਇਹ ਚੀਜ਼ਾਂ ਕਰ ਸਕਦੇ ਹਾਂ। ਅਤੇ ਤੁਹਾਨੂੰ ਉਮੀਦ ਹੈ, ਮੈਨੂੰ ਉਮੀਦ ਹੈ ਕਿ ਮੈਨੂੰ ਤੁਹਾਨੂੰ ਇਹ ਗੱਲ ਸਮਝ ਆ ਗਈ ਹੋਏਗੀ। ਅਤੇ ਆਪਾਂ ਹੁਣ ਇਹਦੀ ਥੋੜ੍ਹੀ ਜਿਹੀ ਗੱਲ ਕਰੀਏ, ਆਪਾਂ ਇਹਦੀ ਟ੍ਰੀਟਮੈਂਟ ਦੀ, ਡਾਇਟ ਦੀ ਕਰਦੇ ਹਾਂ। ਪਹਿਲੇ ਡਾਇਟ ਕੀ ਖਾਣੀ ਚਾਹੀਦੀ ਹੈ, ਕੋਈ ਦਵਾਈ ਨਹੀਂ ਖਾਣੀ, ਆਪਾਂ ਡਾਇਟ ਕੀ ਖਾਣੀ ਚਾਹੀਦੀ ਹੈ। ਡਾਇਟ ਠੀਕ ਕਰ ਲਈ ਤੁਸੀਂ ਇਹ ਮੁਸੀਬਤ ਫਸੋਗੇ ਨਹੀਂ, ਠੀਕ ਹੈ ਨਾ, ਤੁਸੀਂ ਇਹ ਮੁਸੀਬਤ ਫਸੋਗੇ ਨਹੀਂ। ਡਾਇਟ ਇਹਦੀ ਕਿਸ ਤਰ੍ਹਾਂ ਖਾਣੀ ਹੈ, ਆਪਾਂ ਜ਼ਿਆਦਾ ਆਪਾਂ ਸਬਜ਼ੀਆਂ ਅਤੇ ਫਰੂਟ ਇਹਨਾਂ 'ਤੇ ਜ਼ੋਰ ਦੇਣਾ। ਰੋਟੀ ਜਿਹੜੀ ਚੀਜ਼ਾਂ ਹੈਗੀਆਂ ਨਾ ਆਪਣੇ ਕੋਲ, ਸਲਾਦ ਆਪਣੇ ਕੋਲ ਰੱਖੋ, ਸਲਾਦ ਆਪਣੇ ਕੋਲ ਰੱਖੋ, ਦਾਲ ਆਪਣੇ ਕੋਲ ਰੱਖੋ, ਫਰੂਟਸ ਆਪਣੇ ਕੋਲ ਰੱਖੋ, ਠੀਕ ਹੈ ਜੀ। ਅਤੇ ਜਿਹੜੀਆਂ ਰੋਟੀਆਂ ਚੀਜ਼ਾਂ ਹੈਗੀਆਂ ਨੇ ਉਹ ਆਪਾਂ ਖਾਵਾਂ, ਉਹ ਵੀ ਖਾਣੀ ਹੈ, ਰੋਟੀ ਵਾਸਤੇ ਕੰਮ ਕਰਦੇ ਹਾਂ ਅਸੀਂ, ਮੈਂ ਮਨਾ ਨਹੀਂ ਕਰਦਾ, ਉਹ ਆਪਾਂ ਥੋੜ੍ਹਾ ਦੂਰ ਰੱਖੀਏ। ਆਈ ਮੀਨ ਟੂ ਸੇ ਉਹਦਾ ਪ੍ਰਪੋਰਸ਼ਨ ਸਾਈਜ਼ ਘੱਟਣਾ ਚਾਹੀਦਾ, ਕਿਉਂਕਿ ਸਾਡੀ ਜਿਹੜੀ ਲਾਈਫ ਹੈਗੀ ਹੈ ਅੱਜ ਕੱਲ੍ਹ ਬੜੀ ਲਗਜ਼ਰੀ ਆ ਚੁੱਕੀ ਹੈ, ਅਸੀਂ ਬਿਲਕੁਲ ਵੀ ਆਪਣੇ ਹੱਥ ਪੈਰ ਸਿਰਫ ਆਪਣੇ ਇੱਕ ਥਾਂ ਬੈਠੇ ਬੈਠੇ, ਇਸ ਤਰ੍ਹਾਂ ਮੈਂ ਬੋਲ ਰਿਹਾ, ਐਂ ਚੱਲਦਾ ਕੰਮ, ਦਿਮਾਗ ਚੱਲਦਾ ਅਤੇ ਆਪਣੀ ਮਤਲਬ ਜਿਹੜੀ ਫਿਜ਼ੀਕਲ ਜਿਹੜੀ ਕੰਮ ਹੈਗੇ ਆ ਉਹ ਘੱਟ ਚੁੱਕੇ ਹੈ।
ਤੇ ਇਸ ਕਰਕੇ ਹੀ ਜਿਹੜੀ ਇਹ ਆਪਣੀ ਡਾਇਟਰੀ ਮੋਡੀਫਿਕੇਸ਼ਨ ਜਿਹੜੀ ਆਪਾਂ ਨੂੰ ਕਰਨੀ ਜ਼ਰੂਰੀ ਹੈਗੀ ਹੈ। ਅਗਰ ਜਿਹੜੇ ਨਹੀਂ ਕਰੋਗੇ ਤੇ ਇਹ ਦੇਖ ਲਓ ਫਿਰ ਅੱਗੇ, ਤਾਂ ਮੈਂ ਫੋਟੋਆਂ ਦਿਖਾਤੀ ਸਾਰੀਆਂ, ਕੋਈ ਤਾਂ ਤੁਹਾਨੂੰ ਦੁਬਾਰਾ ਫੋਟੋ ਦਿਖਾ ਦਿੰਦਾ, ਠੀਕ ਹੈ ਜੀ। ਤੇ ਆਪਾਂ ਫਿਰ ਕੱਲ੍ਹ ਉੱਥੇ ਆ ਗਈ ਮੇਰਾ ਡਾਇਲੋਗ ਪੁਰਾਣਾ ਵਾਲਾ, ਡਰਨਾ ਨਹੀਂ ਹੈ ਲੜਨਾ ਹੈ। ਲੜਨਾ ਕਿਵੇਂ ਹੈ? ਪ੍ਰੋਪਰ ਆਪਣਾ ਸਿਹਤ ਦਾ ਖਿਆਲ ਰੱਖ ਕੇ। ਭਾਅ ਜੀ ਮੰਨਦਾ ਮੈਂ ਪੰਜਾਬੀਆਂ ਕੋਲ ਬਹੁਤ ਪੈਸੇ ਹੈ, ਆਪਾਂ ਪੈਸੇ ਨਾ ਅੰਨੇਵਾਹ ਗਲਤ ਚੀਜ਼ਾਂ ਨਾ ਖਾਈਏ ਯਾਰ, ਕਿਉਂਕਿ ਅੱਜ ਸਵਾਦ ਲੱਗਦੀ ਹੈ ਕੱਲ੍ਹ ਨੂੰ ਰੋਵੋਗੇ, ਫਾਇਦਾ ਕੋਈ ਨਹੀਂ ਹੈ। ਡਾਕਟਰ ਬੈਠੇ ਹੈ, ਫਿਰ ਤੁਸੀਂ ਕਹੋਗੇ ਡਾਕਟਰ ਬਹੁਤ ਲੁੱਟਦਾ, ਡਾਕਟਰ ਟੈਸਟ ਬਹੁਤ ਮਹਿੰਗੇ ਮਹਿੰਗੇ ਨਿਕਲਦਾ। ਮੈਂ ਮਾੜਾ ਜਿਹਾ ਦਰਦ ਹੋਇਆ ਸੀ, ਮੈਂ ਉੱਥੇ ਗਈ, ਫਾਈਬਰੋਸਕੈਨ 3,500 ਰੁਪਏ ਦਾ ਹੋ ਗਿਆ, ਅਲਟਰਾਸਾਊਂਡ ਇੰਨੇ ਦਾ ਹੋ ਗਿਆ, ਤਾਂ ਇੰਨੇ ਦਾ ਹੋ ਗਿਆ। ਡਾਕਟਰ ਵੀ ਕੀ ਕਰੇ, ਡਾਕਟਰ ਨੂੰ ਟੈਸਟ ਕਰਵਾਉਣਾ ਜ਼ਰੂਰੀ ਹੈ। ਤੁਸੀਂ ਡਾਕਟਰ 'ਤੇ ਲਾਹਨਤਾਂ ਪਾ ਦਿੰਦੇ ਹੋ ਕਿ ਡਾਕਟਰ ਇੱਦਾਂ ਬੜਾ ਚੋਰ ਹੈ, ਡਾਕਟਰ ਬੜਾ ਉਹ ਹੈ, ਅਤੇ ਡਾਕਟਰ ਵੀ ਤੁਹਾਡੇ ਸਰੀਰ 'ਚ ਵੜ ਨਹੀਂ ਸਕਦਾ। ਡਾਕਟਰ ਤੁਹਾਨੂੰ ਟੈਸਟ ਕਰਵਾ ਕੇ ਹੀ ਦੇਖ ਸਕਦਾ ਨਾ, ਅਤੇ ਉਹਦੀ ਟੈਸਟ ਕਰਵਾਉਣੀ ਉਹਦੀ ਮਜਬੂਰੀ ਹੈ। ਜਿਹੜੇ ਥੱਲੇ ਬੈਠੇ ਨੇ ਜਨਰਲ, ਜਿਹੜੇ ਆਪਣੇ ਜਨਰਲ ਪ੍ਰੈਕਟੀਸ਼ਨਰ ਨੇ, ਉਹ ਵਿਚਾਰੇ ਟੈਸਟ ਘੱਟ ਕਰਵਾਉਂਦੇ ਨੇ, ਦਵਾਈ ਦੇ ਦਿੰਦੇ ਨੇ। ਜਿਹੜੇ ਉੱਪਰ ਬੈਠੇ ਨੇ ਡਾਕਟਰ, ਜਿਹੜੇ MD ਸਪੈਸ਼ਲਿਸਟ ਨੇ, ਉਹਨਾਂ ਨੇ ਟੈਸਟ ਤੋਂ ਬਿਨਾਂ ਗੱਲ ਹੀ ਨਹੀਂ ਕਰਨੀ। ਉਹਨਾਂ ਕੋਲ ਜਾਓ ਤਾਂ 5,000-6,000 ਟੈਸਟ ਹੋ ਜਾਣਗੇ ਤੁਹਾਡੇ ਲੀਵਰ ਦੇ, ਗੱਲ ਬਾਅਦ 'ਚ ਹੋਏਗੀ, ਠੀਕ ਹੈ। ਉਹ ਆਪਾਂ ਉਸ ਨੌਬਤ 'ਤੇ ਨਾ ਆਈਏ, ਉਹਦੇ ਵਾਸਤੇ ਆਪਾਂ ਕੀ ਕਰਨਾ ਹੈ? ਤਾਂ ਮੈਂ ਸਮਝਾਤਾ ਕਿ ਇੱਕ ਫਰੂਟ ਅਤੇ ਵੈਜੀਟੇਬਲਸ ਜ਼ਿਆਦਾ ਖਾਣੇ ਨੇ, ਲੋਟ ਆਫ ਫਾਈਬਰਸ, ਮਤਲਬ ਕਿ ਤੁਸੀਂ ਇਹ ਸਮਝੋ ਕਿ ਫਲੀਆਂ, ਸੈਮ ਫਲੀ, ਸੋਇਆਬੀਨ ਦੀਆਂ ਫਲੀਆਂ ਜਿਹੜੀ ਕਿਸਾਨ ਵੇਚਦੇ ਹੈ ਮੰਡੀ ਦੇ ਵਿੱਚ, ਅਤੇ ਆ ਮਟਰ ਹੋ ਗਏ, ਬੀਨਸ ਹੋ ਗਏ, ਰੰਗ ਬਿਰੰਗੇ ਬੀਨਸ ਮਿਲਦੇ ਆ ਅੱਜ ਕੱਲ੍ਹ। ਇਹ ਜਿਹੜੇ ਬੀਨਸ ਹੈਗੇ ਹੈ, ਇਹ ਆਪਾਂ ਦੱਬ ਕੇ ਡਾਇਟ ਵਿੱਚ ਰੱਖੀਏ। ਇਹ ਕਿੱਥੇ ਕੰਮ ਆ ਗਏ? ਅੱਗੇ ਉੱਥੇ ਆ ਗਈ ਨਾ ਫਾਈਬਰ 'ਤੇ, ਉਹ ਗੱਟ ਵਾਲੀ ਗੱਲ, ਇਹ ਪ੍ਰੀਬਾਇਓਟਿਕ ਹੈ, ਠੀਕ ਹੈ। ਅਤੇ ਘੁੰਮ ਫਿਰ ਕੇ ਪੇਟ ਤੋਂ ਹੀ ਬਿਮਾਰੀ ਸ਼ੁਰੂ ਹੁੰਦੀ ਹੈ ਲੀਵਰ ਦੀ, ਸਾਰਾ ਜਿਹੜਾ ਪੇਟ ਹੀ, ਸਾਡੇ ਪੇਟ ਨੇ ਹੀ ਐਬਜ਼ੋਰਬ ਕਰਨਾ ਹੈ ਤੇਲ ਨੂੰ ਅਤੇ ਸਭ ਚੀਜ਼ਾਂ ਨੂੰ ਜੋ ਅਸੀਂ ਖਾਂਦੇ ਹਾਂ, ਗੰਦ ਵੰਦ, ਇਹ ਪੇਟ ਦਾ ਹੀ ਰੋਲ ਹੈ ਸਾਰਾ। ਅਤੇ ਆਪਾਂ ਜਿਹੜਾ ਗ੍ਰੇਨ ਖਾਣਾ, ਜਿਹੜੇ ਆਪਾਂ ਆਟਾ ਖਾਣਾ, ਉਹ ਆਪਾਂ ਸ਼ੁੱਧ ਆਟਾ ਖਾਈਏ, ਠੀਕ ਹੈ, ਚਕੋਰ ਨਾ ਕੱਢੀਏ, ਅਤੇ ਮੈਦੇ ਵਾਲੀ ਚੀਜ਼ਾਂ ਅਵੋਇਡ ਕਰੀਏ, ਅਤੇ ਜਿਹੜੀਆਂ ਰਿਫਾਈਂਡ ਜਿੰਨੇ ਵੀ ਚੀਜ਼ਾਂ ਆਉਂਦੀਆਂ ਨੇ ਉਹਨੂੰ ਆਪਾਂ ਦੂਰ ਰੱਖੀਏ। ਜਿੰਨੇ ਵੀ ਰਿਫਾਈਂਡ ਬਿਸਕਿਟਸ ਮਾਰਕੀਟ ਵਿੱਚ ਜਿੰਨੇ ਵੀ ਬਿਸਕਿਟਸ ਮਿਲਦੇ ਨੇ, ਤੁਸੀਂ ਇਹ ਸਾਰੇ ਦੇ ਸਾਰੇ ਕੈਲਰੀ ਨਾਲ ਭਰਪੂਰ ਨੇ, ਐਨ ਦੱਬੋ ਦੱਬ ਕੈਲਰੀਜ ਪਈਆਂ ਹੋਈਆਂ, ਅਤੇ ਆਪਾਂ ਇਹਨਾਂ ਤੋਂ ਥੋੜ੍ਹਾ ਜਿਹਾ, ਮੈਂ ਨਹੀਂ ਕਹਾਂਗਾ ਕਿ ਬਿਲਕੁਲ ਹੀ ਨਾ ਖਾਓ, ਖਾ ਲਓ ਇੱਕ ਪੀਸ ਖਾ ਲਓ, ਇੱਕ ਬਿਸਕਿਟ ਖਾ ਲਓ, ਇਹ ਨਹੀਂ ਹੈ ਕਿ ਪੈਕਟ ਲੈ ਲੈਣੇ ਸਾਰੇ ਨਿਬੇੜ ਦੇਣਾ ਉੱਥੇ ਹੀ, ਠੀਕ ਹੈ ਜੀ। ਅਤੇ ਐਲਕੋਹਲ ਤੋਂ ਬਚੋ, ਹੈ ਨਾ, ਜਿਹੜੇ ਐਲਕੋਹਲ ਲੈਂਦੇ ਨੇ 100 ml ਦੇ ਵਿੱਚ, ਦੇਖੋ ਇੱਕ ਪੈਗ ਹੁੰਦਾ ਹੈ ਨਾ, ਇੱਕ ML 100 ml 'ਚ ਇੱਕ ਪੈਗ ਬਣਦਾ, ਅਤੇ ਇਹਦੇ ਵਿੱਚ 250 ਕੈਲਰੀਆਂ ਨੇ। ਪਟਿਆਲਾ ਪੈਗ 200 ml ਦਾ ਹੁੰਦਾ ਅਤੇ 500 ਕੈਲਰੀਆਂ ਨੇ, ਬੰਦੇ ਨੇ ਇੱਕ ਦਿਨ ਦੇ ਵਿੱਚ 1300-1400 ਕੈਲਰੀਆਂ ਖਾਣੀਆਂ, ਅਤੇ ਪਟਿਆਲਾ ਪੈਗ ਲੱਗ ਗਿਆ ਅਤੇ ਸਮਝ ਲਓ ਅੱਧਾ ਰੋਟੀ ਉਹਦੀ ਹਜ਼ਮ ਉਹ ਹੋ ਗਈ, ਅਤੇ ਉਹ ਜਿਹੜਾ ਪੈਗ ਲਾਇਆ ਉਹ ਗਿਣਤੀ 'ਚ ਨਹੀਂ ਲੈ ਕੇ ਆਉਂਦਾ, ਉਹ ਬੰਦਾ ਗਿਣਤੀ 'ਚ ਲੈ ਕੇ ਆਉਂਦਾ, ਉਹ ਐਕਸਟਰਾ ਲੱਗ ਗਿਆ। ਅਤੇ ਥੋੜ੍ਹਾ ਜਿਹਾ ਮੈਂ ਮਜ਼ਾਕ ਵੀ ਕਰ ਰਿਹਾ, ਤੁਸੀਂ ਸਮਝੋ ਮੇਰੀ ਆਰਾਮ ਨਾਲ ਗੱਲ ਸਮਝੋ। ਹੌਲੇ ਹੌਲੇ ਇਹਨੂੰ, ਦਾਰੂ ਨੂੰ ਜਿਹੜੇ ਪੀਂਦੇ ਨੇ ਉਹਨੂੰ ਘਟਾਉਣ ਦੀ ਕੋਸ਼ਿਸ਼ ਕਰਨ, ਅਤੇ ਜਾਇਕੇ ਨਾਲ ਕਰਨ, ਮੇਰੇ ਹਿਸਾਬ ਨਾਲ ਤਾਂ ਬੰਦ ਹੀ ਕਰ ਦਿੰਦਾ ਦਾਰੂ ਨੂੰ। ਅਤੇ ਟੋਫੂ, ਇਹ ਪ੍ਰੋਟੀਨ ਜਿਹੜਾ ਹੈਗਾ ਨਾ, ਪ੍ਰੋਟੀਨ ਜਿਹੜਾ ਚੰਗਾ ਪ੍ਰੋਟੀਨ ਹੈਗਾ, ਇਹ ਆਪਾਂ ਡਾਇਟ ਦੇ ਵਿੱਚ ਖਾ ਸਕਦੇ ਹਾਂ, ਇਹ ਸਾਡਾ ਫੈਟੀ ਲੀਵਰ ਨਹੀਂ ਕਰਦਾ। ਪਨੀਰ ਸਾਡਾ ਫੈਟੀ ਲੀਵਰ ਨਹੀਂ ਕਰਦਾ, ਦੁਬਾਰਾ ਬੋਲ ਰਿਹਾ, ਠੀਕ ਹੈ, ਚੰਗਾ ਫੈਟ ਖਾ ਸਕਦੇ ਹਾਂ। ਪੰਪਕਿਨ ਸੀਡਸ ਖਾ ਸਕਦੇ ਹਾਂ, ਇਹ ਤੇਲ ਹੁੰਦਾ ਇਹਦੇ ਵਿੱਚ। ਸਨਫਲਾਵਰ ਸੀਡਸ ਖਾ ਸਕਦੇ ਹਾਂ, ਠੀਕ ਹੈ ਜੀ। ਚੀਆ ਸੀਡਸ ਖਾ ਸਕਦੇ ਹਾਂ, ਹੈਂਪ ਸੀਡਸ ਆਉਂਦੇ ਨੇ ਖਾ ਸਕਦੇ ਹਾਂ, ਇਹ ਜਿਹੜੇ ਬੀਜ ਨੇ ਇਹ ਵਾਲਾ ਫੈਟ ਖਾਈਏ, ਇਹ ਰਿਫਾਈਨ ਨਹੀਂ, ਕੱਚੀ ਗਾਨੀ ਵਾਲਾ ਤੇਲ ਦੇਖੋ ਨਾ, ਟੌਪ ਦਾ ਹੁੰਦਾ ਸੀ ਪਿੰਡਾਂ 'ਚ ਬਣਦਾ ਸੀ ਜਿਹੜਾ, ਸਰੋਂ ਦਾ ਤੇਲ ਦੇਖੋ ਘਰ ਜਾ ਕੇ ਤੁਸੀਂ ਲਾਓ ਉਹਨੂੰ ਗੈਸ ਉੱਤੇ, ਕਿੰਨੀ ਧੂੰਆਂ ਕੱਢਦਾ, ਕਿੰਨਾ ਮਤਲਬ ਕਿ ਉਹਦੀ ਸਮੈਲ ਆਉਂਦੀ ਹੈ ਉੱਤੇ, ਕਿੰਨਾ ਉਹਦਾ ਕਾਲਾ ਕਾਲਾ ਆਉਂਦਾ, ਮਾਰਕੀਟ 'ਚੋਂ ਲੈ ਕੇ ਆਓ ਤਾਂ ਸਭ ਰਿਫਾਈਂਡ ਹੈਗਾ, ਹੈ ਨਾ। ਇਹ ਸਾਰੀਆਂ ਮੋਡੀਫਾਈਡ ਕੀਤੀਆਂ ਚੀਜ਼ਾਂ, ਜਿੱਥੇ ਮੋਡੀਫਿਕੇਸ਼ਨ ਆ ਗਈ ਨਾ, ਜਿੱਥੇ ਬੰਦੇ ਨੇ ਦਿਮਾਗ ਲਗਾ ਲਿਆ ਨਾ ਤੇਲ ਦੇ ਉੱਤੇ ਅਤੇ ਰੋਟੀ ਦੇ ਉੱਤੇ, ਉੱਥੇ ਪੰਗਾ ਪੈਣਾ ਹੀ ਪੈਣਾ। ਅਤੇ ਸਭ ਤੋਂ ਪਹਿਲੇ ਪੰਗਾ ਜਿਹੜਾ ਪੈਣਾ ਉਹ ਲੀਵਰ 'ਤੇ ਪੈਣਾ, ਕਿਉਂਕਿ ਆਪਾਂ ਕੁਛ ਵੀ ਖਾਂਦੇ ਹਾਂ, ਕੁਛ ਵੀ, ਕੋਈ ਦਵਾਈ ਖਾਂਦੇ ਹਾਂ, ਕੋਈ ਮਿਠਾਈ ਖਾਂਦੇ ਹਾਂ, ਆਪਾਂ ਕੁਛ ਵੀ ਚੀਜ਼ ਖਾਂਦੇ ਹਾਂ, ਮੂੰਹ ਦੇ ਵਿੱਚ ਜ਼ਬਾਨ 'ਤੇ ਰੱਖਦੇ ਹਾਂ, ਉਹ ਸਿੱਧੀ ਲੀਵਰ 'ਚ ਜਾਂਦੀ ਹੈ। ਈਵਨ ਸ਼ੂਗਰ, ਆਪਾਂ ਖੰਡ ਮੂੰਹ 'ਚ ਰੱਖੀ ਨਾ, ਉਹ ਖੂਨ ਥਾਣੀ ਲੀਵਰ ਦੇ ਵਿੱਚ ਸਟੈਂਪ ਲੱਗ ਕੇ ਗਲਾਈਕੋਜਨ ਬਣਦੀ ਹੈ,
ਮਤਲਬ ਕਿ ਇੱਕ ਲੀਵਰ ਇੱਕ ਕਾਰ ਦੀ ਬੈਟਰੀ ਹੈ, ਉਹਦੀ ਸਟੈਂਪ ਲੱਗੇ ਬਿਨਾਂ ਬੋਡੀ ਕੋਈ ਚੀਜ਼ ਅਸੈਪਟ ਨਹੀਂ ਕਰਦੀ। ਲੀਵਰ ਇੰਨੀ ਵੱਡੀ ਚੀਜ਼ ਹੈਗੀ ਹੈ ਅਤੇ ਲੀਵਰ ਦੇ ਬਿਨਾਂ ਬੰਦੇ ਦੀ ਜ਼ਿੰਦਗੀ ਬਿਲਕੁਲ ਨਹੀਂ ਹੈਗੀ, ਠੀਕ ਹੈ ਜੀ। ਅਤੇ ਆਪਾਂ ਲੀਵਰ ਨੂੰ ਆਪਾਂ ਧਿਆਨ ਨਹੀਂ ਦਿੰਦੇ, ਸਾਨੂੰ ਦਿਖਦਾ ਨਹੀਂ ਹੈ, ਅੰਦਰ ਬੈਠਾ ਹੋਇਆ ਆਰਾਮ ਨਾਲ, ਹੈ ਨਾ। ਫੁੱਟਬਾਲ ਦੀ ਸਾਈਜ਼ ਦਾ ਉਹ, ਫੁੱਟਬਾਲ ਦੀ ਸਾਈਜ਼ ਦਾ ਕਾਫੀ ਵੱਡਾ ਹੁੰਦਾ ਅਤੇ ਕੰਮ ਵੀ ਉਹਦੇ ਬੜੇ ਵੱਡੇ ਹੁੰਦੇ ਆ, ਅਤੇ ਉਹਨੇ 70-80 ਸਾਲ ਕੰਮ ਕਰਨਾ ਹੁੰਦਾ, ਅਤੇ ਤੁਸੀਂ ਉਹਨੂੰ ਪੰਗੇ ਲੈ ਕੇ ਅਤੇ ਉਹਨੂੰ ਕਾਲਾ ਪੀਲਾ ਕਰ ਦਿੰਦੇ ਹੋ, ਜੋ ਤਾਂ ਮੈਂ ਫੋਟੋ ਦਿਖਾਈਆਂ ਸੀ ਪਹਿਲੇ, ਜਿਹੜੇ ਮੈਨੂੰ ਹੁਣ ਜੁੜੇ ਨੇ, ਮੇਰੀ ਵੀਡੀਓ ਬਾਅਦ 'ਚੋਂ ਦੁਬਾਰਾ ਦੇਖ ਲੈਣਾ, ਮੈਂ ਦਿਖਾ ਚੁੱਕਿਆ ਫੋਟੋ ਸਾਰੀਆਂ। ਅਤੇ ਉਸ ਤੋਂ ਬਾਅਦ ਆਪਾਂ ਗ੍ਰੀਨ ਟੀ, ਹੈ ਨਾ, ਜਿੰਨੇ ਐਂਟੀਓਕਸੀਡੈਂਟਸ ਹੈਗੇ ਆ ਆਪਾਂ ਗ੍ਰੀਨ ਟੀ ਆਪਾਂ ਲੈ ਸਕਦੇ ਹਾਂ। ਆ ਜਿੰਨੇ ਆਪਣਾ ਗਾਰਲਿਕ, ਲਸਣ ਜਿਹੜੇ ਹੈਗੇ ਨੇ, ਇਹਦੇ ਵਿੱਚ ਬਹੁਤ ਸਲਫਰ ਦੀਆਂ ਬਹੁਤ ਵਰਾਇਟੀਆਂ, 32 ਵਰਾਇਟੀਆਂ ਪਾਈਆਂ ਜਾਂਦੀਆਂ ਲਸਣ ਦੇ ਵਿੱਚ। 32 ਟਾਈਪਸ ਆਫ ਸਲਫਰ ਕੰਪਾਊਂਡਸ ਆਰ ਫਾਊਂਡ ਇਨ ਗਾਰਲਿਕ। ਮੈਂ ਹੁਣੇ ਪੜ੍ਹ ਰਿਹਾ ਸੀਗਾ, ਮੈਂ ਵੀਡੀਓ ਬਣਾਉਣੀ ਹੈ ਇੱਕ ਹੋਰ ਉਹ ਕੈਲੋਜਨ ਦੇ ਉੱਤੇ, ਅਤੇ ਉਹਦੇ ਵਾਸਤੇ ਵੀ ਲਸਣ, ਜਿਨ੍ਹਾਂ ਨੇ ਗੋਡੇ ਦੁੱਖਦੇ ਉਹਨਾਂ ਵਾਸਤੇ ਲਸਣ ਕੰਮ ਕਰਦਾ, ਠੀਕ ਹੈ। ਗੋਡੇ ਦੁੱਖਦੇ ਨਾ, ਆਪਾਂ ਲਸਣ ਦਾ ਤੇਲ ਲਾ ਦਿੰਦੇ ਹਾਂ, ਅਤੇ ਚਲੋ ਲਸਣ ਦੀ ਗੱਲ ਆਪਾਂ ਉੱਥੇ ਬਾਅਦ 'ਚੋਂ ਕਰਾਂਗੇ, ਆਪਾਂ ਅੱਜ ਲੀਵਰ ਦੀ ਗੱਲ ਕਰਦੇ ਹਾਂ। ਲੀਵਰ ਦੇ ਵਿੱਚ ਵੀ ਲਸਣ ਕੰਮ ਕਰਦਾ, ਇਹ ਸਾਡੀ ਐਂਟੀ ਆਕਸੀਡੇਟਿਵ ਪ੍ਰੋਪਰਟੀ ਨੂੰ ਇਹ ਰੱਖਦਾ। ਕੋਕੋਨਟ ਆਇਲ ਮੈਂ ਹਮੇਸ਼ਾ ਬੋਲਦਾ, ਕੋਕੋਨਟ ਆਇਲ ਇਜ਼ ਵੈਰੀ ਨੀਅਰ ਟੂ ਮਦਰਸ ਮਿਲਕ, ਅਤੇ ਇਹਦੇ 'ਚ ਕਾਰਬਨ ਦੇ ਬਹੁਤ ਛੋਟੇ ਕੰਪਾਊਂਡ ਹੁੰਦੇ ਨੇ, C8, C10, C12, ਹੈ ਨਾ, ਅਤੇ ਇਹ ਸਾਡੇ ਸਰੀਰ ਵਾਸਤੇ ਬਹੁਤ ਅੱਛੇ ਨੇ। ਅਗਰ ਤੁਸੀਂ ਮੇਰੀ ਗੱਲ ਕਰੋ ਤਾਂ ਮੈਂ ਰੋਜ਼ ਦਾ 60 ml ਕੋਕੋਨਟ ਆਇਲ ਪੀਂਦਾ, ਡਾਇਰੈਕਟ ਪੈਗ ਨਹੀਂ ਪੀਂਦਾ, 60 ml ਪੀਂਦਾ। ਅਤੇ ਅਨਸੈਚੁਰੇਟਿਡ ਫੈਟੀ ਐਸਿਡ ਉਹ ਹੁੰਦੇ ਨੇ ਜਿਨ੍ਹਾਂ ਦੇ ਕੰਪਾਊਂਡ ਦੇ ਵਿੱਚ ਜਿਹੜੇ ਹੈਗੇ ਨੇ ਇੱਕ ਜਾਂ ਦੋ ਜਾਂ ਤਿੰਨ ਜਾਂ ਚਾਰ ਡਬਲ ਬੌਂਡ ਹੁੰਦੇ ਹੈ, ਠੀਕ ਹੈ। ਡਬਲ ਬੌਂਡ ਹੁੰਦੇ ਹੈ, ਉਹ ਆਪਾਂ ਖਾਣੇ ਹੈ, ਡਬਲ ਬੌਂਡ ਵਾਲੀ ਚੀਜ਼ ਖਾਣੀ ਹੈ, ਉਹਨੂੰ ਅਸੀਂ ਕਹਿੰਦੇ ਹਾਂ ਅਨਸੈਚੁਰੇਟਿਡ ਫੈਟੀ ਐਸਿਡ। ਉਹ ਮੇਨ ਜਿਹੜੇ ਇਹਦੇ ਹੈਗੇ ਆ ਬਛਿੰਦੇ, ਉਹ ਓਲਿਵ ਆਇਲ ਅਤੇ ਐਵੋਕੈਡੋ ਆਇਲ, ਤੁਹਾਨੂੰ ਕਿਹਾ ਸੀ ਇਹ 'ਚ ਬਹੁਤ ਜ਼ਿਆਦਾ ਮਿਲਦਾ। ਜਿਹੜੇ ਸੈਚੁਰੇਟਿਡ ਫੈਟ ਹੈਗੇ ਨੇ, ਦੇਖੋ ਸੈਚੁਰੇਟਿਡ ਫੈਟ ਹੈਗੇ ਨੇ ਕੋਕੋਨਟ ਆਇਲ ਦੇ ਵਿੱਚ ਵੀ, ਕੋਕੋਨਟ ਆਇਲ ਇਜ਼ ਮੈਕਸੀਮਮ ਆਫ ਸੈਚੁਰੇਟਿਡ ਫੈਟ, ਬਟ ਦੈਟ ਇਜ਼ ਨੈਸੈਸਰੀ ਆਲਸੋ। ਜਿਹੜੇ ਬੰਦੇ ਕਹਿੰਦੇ ਆ ਨਾ ਸੈਚੁਰੇਟਿਡ ਫੈਟ ਨਹੀਂ ਖਾਣਾ, ਮੈਂ ਉਹਨਾਂ ਦੇ ਖਿਲਾਫ ਹਾਂ, ਠੀਕ ਹੈ। ਉਹਦੇ ਬਿਨਾਂ ਜਿਹੜੀ ਹਾਰਵਰਡ ਯੂਨੀਵਰਸਿਟੀ ਦੀ ਮੈਂ ਪੜ੍ਹ ਰਿਹਾ ਸੀ, ਇੱਕ ਜਿਹੜਾ ਉਹਨਾਂ ਦਾ ਜਰਨਲ ਆਇਆ ਸੀ, ਉਹਨਾਂ ਨੇ ਕਲੀਅਰ ਕੀਤਾ ਕਿ ਸੈਚੁਰੇਟਿਡ ਫੈਟ ਦੇ ਬਿਨਾਂ ਸਾਡੀ ਜ਼ਿੰਦਗੀ ਨਹੀਂ ਹੈ। ਸਾਡੇ ਜਿੰਨੇ ਹਾਰਮੋਨ ਬਣਦੇ ਆ ਆਪਣੇ, ਟੈਸਟੋਸਟੇਰੋਨ ਫੀਮੇਲ ਦੇ ਵਿੱਚ, ਪ੍ਰੋਜੈਸਟੇਰੋਨ, ਦੇ ਆਰ ਆਲ ਡ੍ਰਿਵਨ ਫਰੋਮ ਸੈਚੁਰੇਟਿਡ ਫੈਟ, ਠੀਕ ਹੈ। ਈਵਨ ਕੋਲੈਸਟ੍ਰੋਲ, ਜਿਹੜਾ ਸਾਡੇ ਸਕਿਨ ਦੇ ਵਿੱਚ ਵਿਟਾਮਿਨ ਡੀ ਬਣਦਾ, ਉਹਦੇ ਵਿੱਚ ਵੀ ਉਹਦਾ ਰੋਲ ਹੈਗਾ ਸੈਚੁਰੇਟਿਡ ਫੈਟ ਦਾ, ਪਰ ਖਾਣਾ ਜੈਕੇ ਨਾਲ ਹੈ। ਸੈਚੁਰੇਟਿਡ ਫੈਟ ਆਪਾਂ ਉਹ ਨਹੀਂ ਖਾਣੇ ਜਿਹਦੇ ਕਾਰਬਨ ਦੇ ਵਿੱਚ 50 ਕਾਰਬਨ ਲੱਗੇ ਹੈ, 60 ਕਾਰਬਨ ਲੱਗੇ ਹੈ। ਆ ਰਿਫਾਈਨਡ ਆਇਲ ਜਿਹੜੇ ਹੈਗੇ ਨੇ, ਇਹ ਰਿਫਾਈਨ ਸੈਚੁਰੇਟਿਡ ਫੈਟ ਹੈਗੇ ਹੈ, ਇਹ ਨਹੀਂ ਖਾਣੇ ਆਪਾਂ ਛੋਟੀ ਚੇਨ ਖਾਣੀ ਹੈ ਕਾਰਬਨ ਦੀ। ਸ਼ੂਗਰ ਦੇ ਵਿੱਚ ਕਾਰਬਨ ਦੇ 6 ਹੁੰਦੇ ਨੇ ਕਾਰਬਨ, ਅਤੇ ਆਪਾਂ ਇਹ ਕੋਕੋਨਟ ਦੇ ਵਿੱਚ 8 ਹੁੰਦੇ ਨੇ, 10 ਹੁੰਦੇ ਹੈ, 12, ਬਟ ਇਹ ਸੈਚੁਰੇਟਿਡ ਫੈਟ ਹੈ, ਪੜ੍ਹੋ ਧਿਆਨ ਨਾਲ। ਲੇਕਿਨ ਇਹ ਮਸਟ ਹੈ, ਇਹਦੇ ਬਿਨਾਂ ਤੁਹਾਡੀ ਸਕਿਨ ਦੀ ਗ੍ਰੇਸ ਨਹੀਂ ਆਏਗੀ, ਲੀਵਰ ਦਾ ਫੈਟ ਨਹੀਂ ਚੜੇਗਾ। ਕੋਕੋਨਟ ਆਇਲ ਜਿਹੜਾ ਹੈਗਾ ਫੈਟ ਚੜਦਾ, ਢਿੱਡ ਦਾ ਵੀ ਅਤੇ ਲੀਵਰ ਦਾ ਵੀ ਚੜੇਗਾ। ਜੋ ਚੀਜ਼ ਜਿਹੜਾ ਫੈਟ ਜਾਂਦੀ ਹੈ ਸਾਰੀ ਬੋਡੀ 'ਚੋਂ ਜਾਂਦੀ ਹੈਗੀ ਹੈ। ਅਤੇ ਪ੍ਰੋਪਰ ਪ੍ਰੋਟੀਨ ਆਪਾਂ ਜ਼ਰੂਰ ਖਾਣਾ, ਕਿਉਂਕਿ ਆਪਾਂ ਪ੍ਰੋਪਰ ਪ੍ਰੋਟੀਨ ਨਹੀਂ ਖਾਵਾਂਗੇ ਅਸੀਂ ਮੋਟੇ ਹੁੰਦੇ ਜਾਵਾਂਗੇ ਅਤੇ ਫਿਰ ਉਹ ਗੱਲ ਉੱਥੇ ਆ ਗਈ ਨਾ, ਫੈਟ ਜਮ੍ਹਾਂ ਹੋਣ ਲੱਗ ਗਿਆ। ਅਤੇ ਮੈਂ ਅੱਜ ਫਸਟ ਟਾਈਮ ਰਿਕੁਐਸਟ ਕਰ ਰਿਹਾ ਕਿ ਵੀਡੀਓ ਨੂੰ ਤੁਸੀਂ ਇਹ ਸ਼ੇਅਰ ਬਟਨ ਨੱਪਦੇ ਰਹੋ, ਕਿਉਂਕਿ ਇਹ ਵੀਡੀਓ ਮੇਰਾ ਖਿਆਲ ਹੈ ਪੰਜਾਬੀ ਨੂੰ ਬਹੁਤ ਜ਼ਿਆਦਾ ਲੋੜ ਹੈਗੀ ਹੈ। ਮੈਂ ਬਿਲਕੁਲ ਸਿੰਪਲ ਲੈਂਗੁਏਜ ਵਿੱਚ ਬਹੁਤ ਮਿਹਨਤ ਕਰਕੇ ਬਣਾਈ ਹੈ, ਅਤੇ ਤੁਹਾਨੂੰ ਉਮੀਦ ਹੈ ਪਸੰਦ ਆਏਗੀ, ਅਤੇ ਸ਼ੇਅਰ ਕਰੀ ਚੱਲੋ ਤਾਂ ਕਿ ਇਹ ਮੈਕਸੀਮਮ ਲੋਕਾਂ ਤੱਕ ਪਹੁੰਚ ਸਕੇ ਪੰਜਾਬ ਦੇ ਵਿੱਚ, ਜਿਹੜੇ ਆਪਣੇ ਫਾਰਮਰਸ ਬੈਠੇ ਨੇ ਉੱਥੇ ਅਤੇ ਆਪਣੇ ਦਿੱਲੀ ਦੇ ਵਿੱਚ, ਉਹ ਵੀ ਇਹ ਚੀਜ਼ ਨੂੰ ਸੁਣ ਲੈਣ ਉੱਥੇ, ਠੀਕ ਹੈ। ਕਿਉਂਕਿ ਐਜੂਕੇਸ਼ਨ ਬਹੁਤ ਜ਼ਰੂਰੀ ਹੈ ਅਤੇ ਸਭ ਪਾਸੇ ਜਾਣੀ ਚਾਹੀਦੀ ਹੈ। ਅਤੇ ਸੋਲੂਬਲ ਫਾਈਬਰ ਕਿੱਥੋਂ ਮਿਲਦਾ? ਸੋਲੂਬਲ ਫਾਈਬਰ ਸਾਨੂੰ ਮਿਲਦਾ ਹੈਗਾ ਜਿੰਨੇ ਵੀ ਆ ਵੈਜੀਟੇਬਲਸ ਤੋਂ ਮਿਲਦਾ, ਇਸ ਸਭ ਗੋਲ ਤੋਂ ਮਿਲਦਾ, ਠੀਕ ਹੈ ਜੀ। ਇਹ ਆਪਾਂ ਚੀਜ਼ਾਂ
ਜਿੱਥੇ ਵੀ ਬਾਡੀ ਨੂੰ ਕੰਮ ਕਰਨਾ ਪੈਂਦਾ ਹੈ ਆਪਾਂ ਕੱਲ ਪੇਟ ਦੀ ਆ ਰਹੀ ਹੈ ਫਿਰ ਦੇਖੋ ਘੁੰਮ ਫਿਰ ਕੇ ਤੇ ਇਹ ਚੀਜ਼ਾਂ ਆਪਾਂ ਕਰਨੀਆਂ ਤੇ ਇੱਕ ਨਾ ਆਉਂਦਾ ਹੈ ਓਮੇਗਾ 3 ਹੈਨਾ ਜਿਹੜੇ ਬੰਦੇ ਵੈਜੀਟੇਰੀਅਨ ਬੰਦੇ ਹੈਗੇ ਆ ਉਹ ਅਲਸੀ ਤੋਂ ਮਿਲ ਸਕਦਾ ਹੈ ਜਿਹੜੇ ਨਾਨ ਵੈਜ ਵਾਲੇ ਬੰਦੇ ਹੈਗੇ ਆ ਉਹਨਾਂ ਨੂੰ ਫਿਸ਼ ਆਇਲ ਤੋਂ ਮਿਲ ਜਾਂਦਾ ਹੈ ਓਮੇਗਾ 3 ਕੈਪਸੂਲਸ ਮਿਲ ਜਾਂਦੇ ਨੇ 1000 mg ਦੇ ਜਾਂ 1 ਗ੍ਰਾਮ ਦੇ ਦਿਨ 'ਚ ਇੱਕ ਵਾਰੀ ਖਾ ਸਕਦੇ ਹੈ ਇਹ ਤੁਹਾਡਾ ਫੈਟੀ ਲੀਵਰ ਠੀਕ ਕਰੇਗਾ ਤੇ ਲਾਸਟ ਤੇ ਬਟ ਨਾਟ ਲੀਸਟ ਐਕਸਰਸਾਈਜ਼ ਕਰਨੀ ਹੈ ਆਪਣੀ ਕੈਲਰੀ ਤੁਸੀਂ ਖਾ ਲਈ ਜਿਹੜੇ ਤੁਸੀਂ ਖਾ ਲੈਂਦੇ ਹੋ ਜਾਂ ਪੀ ਲੈਂਦੇ ਹੋ ਉਹਨੂੰ ਬਰਨ ਕਰਨ ਦੀ ਵੀ ਤਮੰਨਾ ਰੱਖੋ ਹੈਨਾ ਜਿਹੜਾ ਤੁਸੀਂ ਖਾ ਲੈਂਦੇ ਹੋ ਤੇ ਉਹਨੂੰ ਬਰਨ ਕਰਨ ਦੀ ਵੀ ਤਮੰਨਾ ਰੱਖੋ ਤੇ ਮੈਂ ਟ੍ਰੀਟਮੈਂਟ ਦੀ ਗੱਲ ਕਰਦਾ ਹੁਣ ਆਯੁਰਵੇਦਾ ਦੇ ਵਿੱਚ ਕਿ ਇਹਦੀ ਟ੍ਰੀਟਮੈਂਟ ਕੀ ਹੈਗੀ ਹੈ ਇਹਦੀ ਹੁਣ ਜਿਹੜੀ ਟ੍ਰੀਟਮੈਂਟ ਹੈਗੀ ਹੈ ਨਾ ਇਹ ਲੀਵਰ ਦੀ ਸਭ ਤੋਂ ਟੌਪ ਦੀ ਆਈਟਮ ਹੈਗੀ ਹੈ ਕੁਟਕੀ ਇਹ ਪਹਾੜਾਂ 'ਚ ਬਣਦੀ ਇਹ ਲੱਗੀ ਜਾਂਦੀ ਹੈ ਅਤੇ ਉਹਦੀ ਜਿਹੜੀ ਰੂਟ ਹੈਗੀ ਹੈ ਅਤੇ ਉਸ 'ਚੋਂ ਇਹ ਕੁਟਕੀ ਨਿਕਲਦੀ ਹੈ ਹਾਂ ਤੁਸੀਂ ਦਿਖਾਈ ਦਿਓ ਲੋਕਾਂ ਨੂੰ ਦਿਖਾਈ ਦਿੰਦੇ ਹਾਂ ਆਪਾਂ ਇੱਕ ਨਹੀਂ ਮੈਂ ਥੋੜ੍ਹੀ ਜ਼ਿਆਦਾ ਹੀ ਦਿਖਾ ਦਿਉ ਇਹ ਕੁਟਕੀ ਹੈ ਦੇਖੋ ਮੈਂ ਕਿਵੇਂ ਦਿਖਾਵਾਂ ਤੁਹਾਨੂੰ ਠੀਕ ਹੈ ਇਹ ਕੁਟਕੀ ਹੈ ਅਤੇ ਇਹ ਮਤਲਬ ਕਿ ਹਾਂ ਇਹ 'ਚ ਦਿਖਾ ਦਿੰਦੇ ਇਹ ਬਹੁਤ ਕੌੜੀ ਹੈ ਕੁਟਕੀ ਆਪਾਂ ਲੈਣੀ ਕਿੱਥੋਂ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦੀ ਹੈ ਇਹ ਅਸੀਂ ਤਕਰੀਬਨ 50 ਗ੍ਰਾਮ ਲੈ ਲਈਏ ਜਾਂ ਆਪਾਂ ਮਹੀਨੇ ਦਾ ਕਰਦੇ ਹਾਂ 15 ਗ੍ਰਾਮ ਲੈ ਲਈਏ ਠੀਕ ਹੈ 15 ਗ੍ਰਾਮ ਲੈ ਕੇ ਉਹਨੂੰ ਪਿਸ ਲਈਏ ਅਤੇ ਉਹ 30 ਹਿੱਸੇ 'ਚ ਬਣਦੀ ਹੈ ਉਹਨੂੰ ਕੁਟਕੀ ਨੂੰ ਅਤੇ ਰੋਜ਼ ਦੀ 500 ਮਿਲੀਗ੍ਰਾਮ ਹੋ ਗਈ ਜਿਹੜੀ ਤੁਸੀਂ ਪੀਂਦੇ ਹੋ ਨਾ ਜਿਹੜੀਆਂ ਸ਼ੀਸ਼ੀਆਂ ਪੀਂਦੇ ਹੋ ਲੀਵਰ ਦੀਆਂ ਉਹਨਾਂ ਵਿੱਚ ਨਾ 30-40-50 mg ਹੁੰਦੀ ਹੈ ਸਿਰਫ ਬਾਕੀ ਉਹਨਾਂ ਨੇ ਪਾਇਆ ਹੁੰਦਾ ਸਵਾਦ ਜਿਹਾ ਕੀਤਾ ਹੁੰਦਾ ਇਹ ਰੋ ਤੁਸੀਂ ਲੈ ਸਕਦੇ ਹੋ ਜਿਹਨਾਂ ਨੂੰ ਕਾਲਾ ਪੀਲੀਆ ਵੀ ਹੈਗਾ ਨਾ ਉੱਥੇ ਬੜੀ ਕਾਰਗਰ ਰੇ ਹੈਗੀ ਹੈ ਪਲੀਜ਼ ਮੇਰੀ ਵੀਡੀਓ ਸ਼ੇਅਰ ਕਰੋ ਇਹ ਜਿਹਨਾਂ ਨੂੰ ਕਾਲਾ ਪੀਲੀਆ ਵੀ ਹੈਗਾ ਨੈੱਟ ਸਰਚ ਮਾਰ ਲਓ ਕੁਟਕੀ ਇਹ ਪਿਕੋਰਾਈਜ਼ਾ ਕਹਿੰਦੇ ਆ ਕੁਰਕੁਰੇ ਦਾ ਨਾਮ ਹੈ ਪਿਕੋਰਾਈਜ਼ਾ ਇਹਨਾਂ ਇੰਗਲਿਸ਼ ਨੇਮ ਹੈਗਾ ਇਹਦਾ ਅਤੇ ਇਹਦਾ ਜਿਹੜਾ ਯੂਜ਼ ਹੈ ਕਾਲਾ ਪੀਲੀਆ ਦੇ ਵਿੱਚ ਆਯੁਰਵੇਦ ਵਿੱਚ ਮੰਨਿਆ ਜਾਂਦਾ ਮੈਂ ਨਹੀਂ ਬੋਲ ਰਿਹਾ ਆਯੁਰਵੇਦਾ 'ਚ ਮੰਨਿਆ ਜਾਂਦਾ ਇਹ ਪ੍ਰੂਵਨ ਹੈਗਾ ਅਤੇ ਇਹ ਪੰਸਾਰੀ ਤੋਂ ਮਿਲ ਜਾਂਦਾ ਥੋੜ੍ਹੀ ਮਹਿੰਗੀ ਆਈਟਮ ਹੈ ਤੁਸੀਂ ਮਾਰਕੀਟ 'ਚ ਤੁਹਾਨੂੰ ਉਹ 15 ਗ੍ਰਾਮ ਦੇਗਾ ਨਹੀਂ ਤੁਹਾਨੂੰ ਉਹ ਦੇਗਾ 40-50 ਗ੍ਰਾਮ ਦੇਗਾ ਤੁਸੀਂ ਲੈ ਲੈਣਾ ਇੰਨੀ ਮਹਿੰਗੀ ਵੀ ਨਹੀਂ ਹੈਗੀ 50 ਗ੍ਰਾਮ ਤਾਂ ਸਸਤੀ ਹੋ ਜਾਏਗੀ ਨਾ ਕੁਆਂਟਿਟੀ ਛੋਟੀ ਹੋਊਗੀ ਦੁਬਾਰਾ ਬੋਲ ਰਿਹਾ 15 ਗ੍ਰਾਮ ਕੁਟਕੀ ਲੈ ਕੇ ਪਿਸ ਕੇ ਅਤੇ ਇਹਨੂੰ ਆਪਾਂ 30 ਹਿੱਸੇ 'ਚ ਬਣਨੀ ਹੈ ਨੰਬਰ 2 ਹੈਗਾ ਦਾਰੂ ਹਰਿਦਰਾ ਬੇਟਾ ਦਾਰੂ ਹਰਿਦਰਾ ਵੀ ਲਿਆਓ ਦਾਰੂ ਹਰਿਦਰਾ ਜਿਹੜੀ ਉਹ ਹੈਗੀ ਹੈ ਜਿਹੜੀ ਦਾਰੂ ਹਰਿਦਰਾ ਹੈਗੀ ਨਾ ਇਹ ਹਲਦੀ ਹੈ ਇਹ ਨਾਮ ਹੀ ਦਾਰੂ ਹੈ ਨਾ ਦਾਰੂ ਵਾਲੇ ਬੰਦਿਆਂ ਵਾਸਤੇ ਦਾਰੂ ਹਰਿਦਰਾ ਦੇਖੋ ਕਿਵੇਂ ਨਾਮ ਮੈਚ ਕਰਦੇ ਹਾਂ ਅਤੇ ਦਾਰੂ ਹਰਿਦਰਾ ਜਿਹੜੀ ਹੈਗੀ ਹੈ ਇਹ ਬੇਸਿਕਲੀ ਇਹ ਜ਼ਮੀਨ ਤੋਂ ਉੱਪਰ ਪਾਈ ਜਾਂਦੀ ਹੈ ਤੁਸੀਂ ਦੇਖੋਗੇ ਇਹ ਦੇਖੋ ਇਹ ਹੈ ਨਾ ਹਲਦੀ ਵਾਂਗੂ ਹੈ ਸਮੈਲ ਹਲਦੀ ਵਾਂਗੂ ਨਹੀਂ ਹੈ ਅਤੇ ਸਮੈਲ ਹਲਦੀ ਵਾਂਗੂ ਨਹੀਂ ਹੈ ਐਸੀ ਲੱਕੜ ਹੁੰਦੀ ਹੈ ਇਹ ਦਾਰੂ ਹਰਿਦਰਾ ਮਿਲ ਜਾਂਦੀ ਹੈ ਪੰਸਾਰੀ ਦੀ ਦੁਕਾਨ ਤੋਂ ਇਹਨੂੰ ਕਰਨਾ ਕੀ ਹੈ ਕਿ ਇਹਦਾ ਤਕਰੀਬਨ ਇੰਨਾ ਹਿੱਸਾ ਲੈ ਕੇ ਇਹਨੂੰ ਕੁੱਟ ਕੇ ਹਮਾਮ ਦਸਤੇ ਦੇ ਵਿੱਚ ਅਤੇ ਇਹਨੂੰ ਕੁੱਟ ਕੇ ਅਤੇ ਪਾਣੀ ਦੇ ਵਿੱਚ ਅਸੀਂ ਇਸ ਤਰ੍ਹਾਂ 6 ਗਲਾਸ ਪਾਣੀ ਦੇ ਵਿੱਚ ਸਮਝ ਲੱਗੀ ਨਾ ਦੇਖ ਲਈ ਨਾ ਫੋਟੋ ਅਤੇ ਇਹਨੂੰ ਆਪਾਂ 6 ਗਲਾਸ ਪਾਣੀ 'ਚ ਪਾ ਕੇ ਅਤੇ 6 ਗਲਾਸ ਤਾਂ ਨਹੀਂ ਛੋਟੀ ਲੱਕੜ ਹੈਗੀ ਹੈ ਅਤੇ ਇਹਦੇ ਵਿੱਚ ਤੁਸੀਂ 2 ਗਲਾਸ ਪਾਣੀ ਦੇ ਪਾਓ ਹੈ ਨਾ ਅਤੇ ਅਸੀਂ ਤਾਂ ਇਕੱਠੀ ਤਿਆਰ ਕਰ ਦਿੰਦੇ ਨਾ ਹਫ਼ਤੇ ਵਾਸਤੇ ਤੁਸੀਂ ਰੋਜ਼ ਕਰਨੀ ਹੈ ਤਾਂ ਇਹਦੇ 2 ਗਲਾਸ ਪਾਣੀ ਦੇ ਪਾਓ ਅਤੇ ਜਦ ਉਹ 1 ਗਲਾਸ ਪਾਣੀ ਦਾ ਰਹਿ ਜੇ ਉਬਲ ਕੇ ਉਹਦਾ ਕਾੜਾ ਜਿਹਾ ਬਣ ਜਾਏਗਾ ਅਤੇ ਉਹ ਤੁਸੀਂ ਇਹਨੂੰ ਕਰਨਾ ਕੀ ਕੁੱਟਣਾ ਹੈ ਪਹਿਲੇ ਇਹਨੂੰ ਕਰਸ਼ ਕਰਨਾ ਹਮਾਮ ਦਸਤੇ ਦੇ ਵਿੱਚ ਦਿਖਾਵਾਂ ਹਮਾਮ ਦਸਤਾ ਪਤਾ ਨਾ ਤੁਹਾਨੂੰ ਮੇਰੇ ਕੋਲ ਤਾਂ ਮੋਟਾ ਪਿਆ ਹੋਇਆ ਇੱਥੇ ਅਤੇ ਲੱਕੜ ਨਾ ਮੋਟੀ ਮਿਲਦੀ ਹੈ ਕਈ ਵਾਰੀ ਤਾਂ ਕਰਕੇ ਮੈਂ ਮੋਟਾ ਰੱਖਿਆ ਹੋਇਆ ਦੁਕਾਨ 'ਤੇ ਲੋਕਾਂ ਨੂੰ ਮੈਂ ਕੁੱਟ ਕੇ ਦੇ ਦਿੰਦਾ ਮੈਂ ਮੋਟਾ ਆਹ ਕੁੱਟੀ ਹੋਈ ਸੀ ਮੈਂ ਇਹ ਲੱਕੜ ਥੋੜ੍ਹੀ ਵੱਡੀ ਮਿਲਦੀ ਹੈ ਮਾਰਕੀਟ ਦੇ ਵਿੱਚ ਥੋੜ੍ਹੀ ਜਿਹੀ ਮਿਹਨਤ ਕਰ ਲਿਓ ਇੱਥੇ ਅਤੇ ਇਹ ਤੁਸੀਂ ਪਾਣੀ 'ਚ ਪਾ ਕੇ ਇਹਨੂੰ 1-2 ਗਲਾਸ ਪਾਣੀ ਦੇ ਵਿੱਚ ਇਹਨੂੰ ਉਬਾਲ ਕੇ 1 ਗਲਾਸ ਪਾਣੀ ਰਹਿ ਜਾਏਗਾ ਬਾਕੀ ਇਹਦਾ ਜੋ ਵੀ ਇਹਦਾ ਪੋਲੀ ਹੋ ਜਾਏਗੀ ਲੱਕੜ ਕੱਪੜ ਛਾਣ ਕਰ ਲਿਓ ਕੱਪੜ ਛਾਣ ਕਰਕੇ ਇਹ ਤੁਹਾਡੀ ਇੰਨੀ ਲੱਕੜ ਰੋਜ਼ ਦੀ ਡੋਜ਼ ਹੈ
ਡੇਲੀ ਇਹ ਤੁਸੀਂ ਡੇਲੀ ਪੀਣੀ ਹੈਗੀ ਹੈ। ਇੱਕ ਤੁਹਾਨੂੰ ਮਾਰਕੀਟ 'ਚੋਂ ਪੁਨਰਵਾ ਰਿਸ਼ਟ ਮਿਲ ਜਾਏਗਾ, ਠੀਕ ਹੈ, ਬਹੁਤ ਅੱਛਾ ਹੁੰਦਾ ਅਤੇ ਉਹ ਵੀ ਤੁਸੀਂ ਲੈ ਸਕਦੇ ਹੋ। ਇੱਕ ਨਾ ਆਮਲਾ ਜਿਹੜਾ ਹੁੰਦਾ ਨਾ, ਭੂ ਆਮਲਾ, ਭੂ ਮਤਲਬ ਭੂਮੀ, ਹਿੰਦੀ ਦਾ ਵਰਡ ਹੈ ਅਤੇ ਪੰਜਾਬੀ ਦਾ ਵਰਡ ਨਹੀਂ ਹੈ ਕਿਉਂਕਿ ਆਯੁਰਵੇਦਾ ਹਿੰਦੀ 'ਚ ਲਿਖਿਆ ਗਿਆ। ਅਤੇ ਭੂ ਆਮਲਾ, ਇਹ ਆਮਲਾ ਜਿਹੜਾ ਪੇੜ ਲੱਗਦਾ ਬਹੁਤ ਉੱਚਾ ਲੱਗਦਾ ਅਤੇ ਉਹਦੇ 'ਚ ਤਾਂ ਮੈਨੂੰ ਲੱਗਦਾ ਇੱਕ ਆਮਲੇ ਦੇ ਪੇੜ ਦੇ ਵਿੱਚ ਤਾਂ 40-50 ਕਿਲੋ ਆਮਲੇ ਲੱਗ ਜਾਂਦੇ ਹੈ, ਝਾੜੋ ਤਾਂ ਕਿੰਨੇ ਗਿਰਦੇ ਥੱਲੇ। ਇਹ ਪੇੜ ਛੋਟਾ, ਇਹ ਪੇੜ 1-2 ਫੁੱਟ ਦਾ ਹੁੰਦਾ, ਇਹ ਜ਼ਮੀਨ ਦੇ ਕੋਲ ਰਹਿੰਦਾ, ਇਹ ਆਮਲਾ ਜ਼ਮੀਨ ਦੇ ਕੋਲ ਉੱਗਦਾ, ਇਹਦਾ ਨਾਮ ਹੈਗਾ ਭੂ ਆਮਲਾ, ਠੀਕ ਹੈ ਜੀ। ਨਵੀਂ ਨਵੀਂ ਚੀਜ਼ਾਂ ਤੁਹਾਨੂੰ ਦੱਸ ਰਿਹਾ ਅਤੇ ਇਹ ਪੰਸਾਰੀ ਕੋਲ ਜਾ ਕੇ ਇਹ ਵੀ ਤੁਸੀਂ ਭੂ ਆਮਲਾ ਇੱਕ ਰੋਜ਼ ਦਾ ਖਾਣਾ ਭੂ ਆਮਲਾ, ਠੀਕ ਹੈ ਜੀ। ਹੋਰ ਤੁਹਾਨੂੰ ਮੈਂ ਕੀ ਦੱਸਾਂ, ਅੱਛਾ ਹਰਿਤਕੀ ਹਰੜ, ਇਹ ਪੇਟ ਦੀ ਪੇਟ ਦੀ ਆ ਗਈ। ਹੁਣ ਦੇਖੋ ਆਯੁਰਵੇਦਾ ਪੇਟ 'ਚੋਂ ਟੋਕਸੀਸਿਟੀ ਕੱਢਦਾ ਸਾਰੀ ਕੁਛ ਨਾ, ਜਿਹੜੇ ਕਫ ਦੋਸ਼ ਹੁੰਦੇ ਨੇ ਇਹ ਕੱਢਦਾ। ਤੁਹਾਨੂੰ ਮੈਂ ਦੋਸ਼ਾਂ ਬਾਰੇ ਜ਼ਿਆਦਾ ਨਹੀਂ ਦੱਸਦਾ ਕਿ ਤੁਸੀਂ ਮਤਲਬ ਕਿ ਪੰਜਾਬੀ ਸਮਝੋ ਡਾਇਰੈਕਟਰ ਗੱਲ ਜਿੱਥੇ ਆਪਾਂ ਨੂੰ ਕਿੱਥੇ ਫਾਇਦਾ ਹੁੰਦਾ। ਮੈਂ ਤੁਹਾਨੂੰ ਇੰਪਰੈਸ਼ਨ ਨਹੀਂ ਮਾਰ ਰਿਹਾ ਕਿ ਮੈਨੂੰ ਕੀ ਆਉਂਦਾ ਕੀ ਨਹੀਂ ਆਉਂਦਾ, ਤੁਸੀਂ ਕੰਮ ਦੀ ਗੱਲ ਤੁਹਾਨੂੰ ਦੱਸਦਾ ਉਹ ਅਪਣਾਇਆ ਕਰੋ। ਅਤੇ ਜਿਹੜਾ ਹਰੜ ਹੈਗੀ ਹੈ, ਹਰੜ ਦਾ ਸੇਵਨ ਵੀ ਆਪਾਂ ਕਰ ਸਕਦੇ ਹਾਂ। ਹੁਣ ਬੋਲੋਗੇ ਹਰੜ ਤਾਂ ਪੇਟ ਸਾਫ਼ ਕਰਦੀ ਹੈ ਅਤੇ ਲੀਵਰ 'ਚ ਕੀ ਕਰੇਗੀ, ਲੀਵਰ 'ਚ ਵੀ ਕਰਦੀ ਹੈ। ਜਿੰਨੇ ਵੀ ਸ਼ੀਸ਼ੀਆਂ ਆਉਂਦੀਆਂ ਨੇ ਮਾਰਕੀਟ ਦੇ ਵਿੱਚ ਲੀਵਰ ਦੀਆਂ, ਉਹ ਪੜ੍ਹ ਲੈਣਾ, ਉਹਦੇ ਵਿੱਚ ਕੌਨਸਟੀਟਿਊਂਟ ਦੇ ਵਿੱਚ ਭੂ ਆਮਲਾ ਲਿਖਿਆ ਹੋਏਗਾ, ਇਹ ਕੁਟਕੀ ਲਿਖੀ ਹੋਏਗੀ, ਦਾਰੂ ਹਰਿਦਰਾ ਲਿਖੀ ਹੋਏਗੀ, ਅਤੇ ਸਭ ਚੀਜ਼ਾਂ ਲਿਖੀਆਂ ਹੁੰਦੀਆਂ, ਪੁਨਰਵਾਦੀ ਲਿਖਿਆ ਹੋਏਗਾ, ਇਹ ਸਭ ਚੀਜ਼ਾਂ ਲਿਖੀਆਂ ਹੁੰਦੀਆਂ ਨੇ। ਅਤੇ ਤੁਹਾਨੂੰ ਮੈਂ ਬਿਲਕੁਲ ਆਪਾਂ ਅਗਰ ਰੋ ਚੀਜ਼ਾਂ ਲੈ ਕੇ ਆਪਣੇ ਸਾਹਮਣੇ ਲੈ ਕੇ ਸਾਫ਼ ਕਰਕੇ ਉਹਨੂੰ ਖਾਈਏ, ਕੁਦਰਤ ਦੇ ਨਾਲ ਰਹੀਏ, ਕੁਦਰਤ ਨੂੰ ਜੱਫਾ ਪਾ ਕੇ ਆਪਾਂ ਆਪਣੇ ਕੋਲ ਰੱਖੀਏ, ਆਪਣੀ ਜ਼ਿੰਦਗੀ ਵਧਾਈਏ, ਜ਼ਿੰਦਗੀ ਲੀਵਰ ਨੂੰ ਠੀਕ ਕਰਕੇ ਹੀ ਵਧਣੀ ਹੈ। ਆਪਾਂ ਆਪਣੇ ਸਰੀਰ 'ਚ ਹਰ ਚੀਜ਼ ਦਾ ਰੋਲ ਹੈ, ਬਟ ਮੇਨ ਰੋਲ ਨਾ ਲੀਵਰ ਦਾ ਹੈ। ਲੀਵਰ ਨੂੰ ਆਪਾਂ ਖਾਸ ਧਿਆਨ ਰੱਖਣਾ। ਇਹ ਜਿੰਨੀਆਂ ਦਰਵ ਨੇ ਨਾ, ਆਹ ਜਿੰਨੀਆਂ ਦਵਾਈਆਂ ਨੇ ਨਾ ਤੁਹਾਨੂੰ ਦੱਸੀਆਂ, ਕੁਟਕੀ ਅਤੇ ਆ ਦਾਰੂ ਹਰਿਦਰਾ, ਇਹ ਸਾਰੀਆਂ ਕੌੜੀਆਂ ਨੇ। ਮੈਂ ਕਿਹਾ ਕੁਟਕੀ ਤਾਂ ਮੇਰਾ ਖਿਆਲ ਹੈ ਸਭ ਤੋਂ ਜ਼ਿਆਦਾ ਕੌੜੀ ਹੈ, ਅਤੇ ਆਪਾਂ ਖਾਣੀ ਥੋੜ੍ਹੀ ਜਿਹੀ ਹੈ, ਬਸ ਮੂੰਹ 'ਚ ਰੱਖਿਆ ਅਤੇ ਠਾ ਪਾਣੀ ਵਾਂਗੂ ਪੀ ਗਏ, ਠੀਕ ਹੈ। ਅਤੇ ਇੱਕ ਬੰਦਾ ਮੇਰੇ ਕੋਲ ਪੇਸ਼ੈਂਟ ਦੁਕਾਨ 'ਤੇ ਆਇਆ, ਮੈਂ ਕਿਹਾ ਬਾਈ ਬਹੁਤ ਕੌੜੀ ਹੈ ਅਤੇ ਤੁਸੀਂ ਮੈਂ ਕਿਹਾ ਧਿਆਨ ਨਾਲ ਖਾਇਓ। ਕਹਿੰਦਾ ਅਫੀਮ ਤੋਂ ਕੌੜੀ ਤਾਂ ਨਹੀਂ ਹੋਏਗੀ। ਤੂੰ ਮੈਂ ਕਿਹਾ ਤੂੰ ਤਾਂ ਐਂ ਪੁੱਛ ਰਿਹਾ ਮੈਨੂੰ, ਕਿਹਾ ਮੈਂ ਅਫੀਮ ਖਾਂਦਾ ਹੁੰਦਾ, ਮੈਨੂੰ ਇਹੀ ਪਤਾ ਅਫੀਮ ਕਿੰਨੀ ਕੌੜੀ ਹੁੰਦੀ ਹੈ, ਬਟ ਇਹ ਕੌੜੀ ਹੈ। ਇਹ ਤੁਸੀਂ ਮੈਨੂੰ ਕਮੈਂਟ 'ਚ ਪਾਉਣਾ ਖਾ ਕੇ, ਜੋ ਬੰਦੇ ਲੈਣਗੇ ਕਿ ਅਫੀਮ ਤੋਂ ਕੌੜੀ ਸੀ ਕਿ ਘੱਟ ਸੀ। ਚਲੋ ਇਹ ਤਾਂ ਮਜ਼ਾਕ ਕਰ ਰਿਹਾ ਮੈਂ ਤੁਹਾਨੂੰ, ਅਤੇ ਉਮੀਦ ਤੁਹਾਨੂੰ ਮੇਰੀ ਗੱਲ ਸਮਝ ਲੱਗੀ ਹੋਏਗੀ। ਮੇਰਾ ਹੁਣ ਜਿਹੜਾ ਟੋਪਿਕ ਹੈਗਾ, ਹੁਣ ਤੁਹਾਡੇ ਨਾਲ ਸਵਾਲ ਲੈਣਾ, ਤੁਸੀਂ ਜੋ ਪੁੱਛੇ ਹੋਣਗੇ। ਬੇਟਾ ਕੋਈ ਸਵਾਲ ਹੈ? ਯੈਸ ਸਰ। ਹਾਂਜੀ ਸਰ, ਪਹਿਲਾ ਕੁਐਸਚਨ ਰਿੰਪੀ ਕੌਰ ਦਾ, ਇਜ਼ ਇਟ ਗੁੱਡ ਟੂ ਟੇਕ ਟੀਸਪੂਨ ਕੋਕੋਨਟ ਆਇਲ ਫਸਟ ਥਿੰਗ ਇਨ ਮਾਰਨਿੰਗ ਫੋਰ ਲਿਵਰ? ਦੇਖੋ ਕੋਕੋਨਟ ਆਇਲ ਆਪਾਂ ਲੈ ਸਕਦੇ ਹਾਂ, ਕੋਕੋਨਟ ਆਇਲ ਤੁਹਾਡਾ ਫੈਟ ਬਸਟਰ ਹੈ, ਕਿਤੇ ਦਾ ਵੀ, ਢਿੱਡ ਦਾ, ਟੰਮੀ ਦਾ। ਮੈਂ ਨਹੀਂ ਬੋਲਾਂਗਾ ਕਿ ਕੋਕੋਨਟ ਆਇਲ ਲੀਵਰ 'ਤੇ ਜਾ ਕੇ ਅਟੈਕ ਕਰੇਗਾ, ਪਰ ਦੇਖੋ ਕੋਕੋਨਟ ਆਇਲ ਪੀਓਗੇ ਜਾਏਗਾ ਤਾਂ ਪਹਿਲੇ ਲੀਵਰ 'ਚ ਹੀ ਨਾ। ਤਾਂ ਮੈਂ ਚੀਜ਼ ਸੁਣਾਈ ਸੀ, ਕੋਈ ਵੀ ਚੀਜ਼ ਖਾਂਦੇ ਹਾਂ ਪਹਿਲੇ ਲੀਵਰ 'ਚ ਹੀ ਜਾਂਦੀ ਹੈ, ਕਿਤੇ ਨਹੀਂ ਜਾਣਾ, ਉਹਨੇ ਰੂਟ ਤਾਂ ਉਹੀ ਹੈ ਲੀਵਰ ਦਾ ਹੀ ਹੈ। ਜਿੰਨੀਆਂ ਵੀ ਆਪਣੀਆਂ ਡਾਇਜੈਸਟਿਵ ਸਿਸਟਮ ਤੋਂ ਜਿਹੜੀਆਂ ਆਰਟਰੀਜ ਨਿਕਲਦੀਆਂ, ਵੇਨਸ ਜਿਹੜੀਆਂ ਆਰਟਰੀਜ ਨਿਕਲਦੀਆਂ, ਉੱਥੋਂ ਦੀ ਸਾਰੀ ਲੀਵਰ 'ਚ ਜਾਂਦੀਆਂ ਨੇ, ਹੈ ਨਾ। ਹੈਪੈਟੋ ਸਿਸਟਮ ਜਿਹੜਾ ਹੈਗਾ ਨਾ, ਇਹ ਲੀਵਰ 'ਚ ਜਾਂਦਾ ਹੈ, ਅਤੇ ਇਸ ਕਰਕੇ ਇਹ ਕੋਕੋਨਟ ਆਇਲ, ਮੈਂ ਤਾਂ ਤੁਹਾਨੂੰ ਮੈਂ ਕਹਿ ਰਿਹਾ ਕਿ MCT ਜਿਹੜਾ ਆਇਲ ਹੈਗਾ, ਇਹ ਆਪਾਂ ਲੈ ਸਕਦੇ ਹਾਂ, ਇਹ ਲੀਵਰ ਦੇ ਫੈਟ ਨੂੰ ਬਰਸ ਕਰਨ 'ਚ ਹੈਲਪ ਕਰੇਗਾ। ਮੈਂ ਤੁਹਾਨੂੰ ਸਮਝਾ ਚੁੱਕਿਆ, ਟੈਸਟ ਇੱਕ ਤੁਸੀਂ LFT ਕਰਾ ਲਓ, ਠੀਕ ਹੈ, ਅਲਟਰਾਸਾਊਂਡ ਕਰਵਾ ਲਓ, LFT ਕਰਾ ਲਓ, ਉਸ ਤੋਂ ਬਾਅਦ ਤੁਹਾਡਾ ਕੁਛ ਰਿਪੋਰਟਾਂ ਟੇਡੀਆਂ ਟੇਡੀਆਂ ਮੇਡੀਆਂ ਅਗਰ ਆਉਂਦੀਆਂ ਨੇ, ਗ੍ਰੇਡ 1, ਅਗਰ ਗ੍ਰੇਡ 1 ਆਉਂਦਾ ਕੋਈ ਚੱਕਰ ਨਹੀਂ ਹੈਗਾ, ਗ੍ਰੇਡ 2 ਆਉਂਦਾ ਨਾ, ਜਿਹਨਾਂ ਦਾ ਗ੍ਰੇਡ 2 ਆਉਂਦਾ, ਉਹ ਫਾਈਬਰੋ ਸਕੈਨ ਵੀ ਕਰਾ ਲੈਣ, ਠੀਕ ਹੈ, ਫਾਈਬਰੋ ਸਕੈਨ ਵੀ ਕਰਾ ਲੈਣ, ਅਤੇ ਮੇਰੇ ਇਨਬੋਕਸ ਕਰ ਦੇਣਾ ਮੇਰੇ। ਮੈਂ ਤੁਹਾਨੂੰ ਜਿਹਨਾਂ ਦੀ ਪ੍ਰੋਬਲਮ ਆਉਂਦੀ ਹੈ ਕੋਈ, ਮੈਂ ਕੋਸ਼ਿਸ਼ ਕਰ ਰਿਹਾ ਕਿ ਅੱਜ ਕੱਲ੍ਹ ਮੈਂ ਟਾਈਮ ਦੇ ਰਿਹਾ ਮੀਡੀਆ ਨੂੰ, ਮਤਲਬ ਕਿ ਤੁਹਾਡੇ, ਤੁਹਾਨੂੰ ਮੈਂ ਜਵਾਬ ਦੇਣ ਦੀ ਕੋਸ਼ਿਸ਼ ਕਰਦਾ ਸਿਰਫ ਕਮੈਂਟਸ ਦੇ ਵਿੱਚ, ਫੋਨ ਮੈਨੂੰ ਬੜੇ ਆਉਂਦੇ ਆ, ਮੇਰੇ ਕੋਲ ਚੱਕੇ ਨਹੀਂ ਜਾਂਦੇ, ਅਤੇ ਉਹ ਠੀਕ ਹੈ ਜੀ। ਹਾਂਜੀ ਅੱਗੇ ਅਮਰਿੰਦਰ ਸਿੰਘ ਕਹੇ, ਕੁਟਕੀ ਖਾਣੇ ਕੈਸੇ ਹੈ? ਕੁਟਕੀ ਪਤਾ ਕਿਸ ਤਰ੍ਹਾਂ ਖਾਣੀ ਹੈ, ਇਹਨੂੰ ਤੁਸੀਂ ਪਿਸ ਲਓ, ਠੀਕ ਹੈ ਨਾ, ਅਤੇ ਇਹ 15 ਗ੍ਰਾਮ ਦਾ ਹੋ ਗਿਆ 30 ਗ੍ਰਾਮ, ਆਪਾਂ 50 ਗ੍ਰਾਮ ਦਾ ਆਪਾਂ 30 ਹਿੱਸੇ ਕਰਨੇ ਹੈ,
ਤੇ 500 ਮਿਲੀਗ੍ਰਾਮ ਅੱਧਾ ਚਮਚ ਬਣੇਗਾ ਨਾਲ ਰੱਖੋ ਪਾਣੀ ਤਿਆਰ ਬਿਲਕੁਲ ਮੂੰਹ 'ਚ ਪਾਈ ਠਾ ਪਾਣੀ ਮੈਂ ਹੀ ਪਾਣੀ ਪੀ ਲੈਂਦਾ ਮਤਲਬ ਪਾਣੀ ਲੱਭਣਾ ਨਹੀਂ ਹੈ ਮੂੰਹ 'ਚ ਪਾ ਕੇ ਅਤੇ ਮੂੰਹ 'ਚ ਪਾ ਕੇ ਪਾਣੀ ਪੀ ਲੈਣਾ ਅਤੇ ਮੈਂ ਆਪ ਯੂਜ਼ ਕਰ ਰਿਹਾ ਇਹਨੂੰ ਇਟਸ ਵੈਰੀ ਇਫੈਕਟਿਵ ਹਾਂਜੀ ਬੱਚੇ ਟਰਮੈਰਿਕ ਵੈਰੀ ਗੁੱਡ ਹੈ ਦੇਖੋ ਟਰਮੈਰਿਕ ਤਾਂ ਹਲਦੀ ਤਾਂ ਚੀਜ਼ ਹੀ ਐਸੀ ਹੈ ਹਲਦੀ ਤਾਂ ਇੰਨੀ ਸ਼ੁੱਧ ਚੀਜ਼ ਹੈ ਕਿ ਜਦ ਕੋਈ ਕੰਮ ਹੁੰਦਾ ਹੈ ਹਲਦੀ ਤੋਂ ਬਿਨਾਂ ਨਹੀਂ ਹੁੰਦਾ ਹੈ ਨਾ ਅਤੇ ਹਲਦੀ ਵੈਰੀ ਗੁੱਡ ਹੈ ਕਰਕੁਰਾਮਿਨ ਮਿਲਦਾ ਹੈ ਮੇਘਾਲਿਆ ਦੀ ਮੈਨੂੰ ਹੁਣ ਉਹ ਜਗ੍ਹਾ ਦਾ ਨਾਂ ਡੋਂਗ ਕੋਂਗ ਕਰਕੇ ਨਾਮ ਹੈ ਸ਼ਾਇਦ ਤੁਸੀਂ ਨੈੱਟ 'ਤੇ ਸਰਚ ਮਾਰਨਾ ਮੇਘਾਲਿਆ ਦੀ ਹਲਦੀ ਜਿਹੜੀ ਹੈਗੀ ਹੈ ਉਹ ਬੈਸਟ ਹੈਗੀ ਹੈ ਅਤੇ ਬਾਕੀ ਜਿਹੜੀ ਇੱਥੇ ਹਲਦੀ ਮਿਲਦੀਆਂ ਉਹ ਵੀ ਬਹੁਤ ਅੱਛੀਆਂ ਨੇ ਅਤੇ ਮੇਰੇ ਵੱਡੇ ਵੀਰ ਜੀ ਜਿਹੜੇ ਹੈਗੇ ਅੱਜ ਕੱਲ੍ਹ ਉੱਥੇ ਹੈ ਮੇਘਾਲਿਆ 'ਚ ਲੱਗੇ ਹੋਏ ਨੇ BSF ਸਾਈ ਜੀ ਨੇ ਅਤੇ ਮੈਂ ਜਾਵਾਂਗਾ ਦਸੰਬਰ ਦੇ ਮਹੀਨੇ ਘੁੰਮਣ ਉਹਨਾਂ ਕੋਲ ਮੈਂ ਆਉਂਦਾ ਹੋਇਆ ਲੈ ਕੇ ਆਵਾਂਗਾ ਹਾਂਜੀ ਉਸੇ ਕਲਾਸ ਵਿੱਚ ਹਾਂ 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 ਬਿਲਕੁਲ ਡਾਇਰੈਕਟ ਲਓ ਆਪਾਂ ਡਾਇਰੈਕਟ ਹੀ ਖਾਣਾ ਯਾਰ ਕੁਛ ਵੀ ਆਪਾਂ ਕੁਛ ਨਹੀਂ ਇਹਦੀ ਰੈਸਪੀ ਨਹੀਂ ਬਣਾਉਣੀ ਹੈ ਇਹ ਟ੍ਰੀਟਮੈਂਟ ਹੈ ਕੋਈ ਇਹ ਡਾਇਟ ਥੋੜ੍ਹੀ ਹੈਗੀ ਹੈ ਨਾ ਅਤੇ ਭੂ ਆਮਲਾ ਆਪਾਂ ਡਾਇਰੈਕਟ ਖਾ ਸਕਦੇ ਹਾਂ ਭੁੱਲ ਗਿਆ ਅਤੇ ਮੈਂ ਐਪਲ ਸਾਈਡਰ ਵਿਨੇਗਰ ਜਿਹੜੇ ਵਿਨੇਗਰ ਦੀ ਮੈਂ ਵੀਡੀਓ ਬਣਾਈ ਸੀ ਉਸ 'ਚ ਮੈਂ ਬੋਲਿਆ ਸੀ ਇਟਸ ਵੈਰੀ ਗੁੱਡ ਫੋਰ ਫੈਟੀ ਲੀਵਰ ਕਿਉਂਕਿ ਦੇਖੋ ਇਹ ਕਿਸ ਤਰ੍ਹਾਂ ਗੁੱਡ ਹੈ ਤਾਂ ਮੈਂ ਸੁਣਾਉਂਦਾ ਦੇਖੋ ਕਿਵੇਂ ਗੱਲ ਤਾਂ ਗੱਲ ਨਿਕਲਦੀ ਹੈ ਜਿਹੜਾ ਐਪਲ ਸਾਈਡਰ ਵਿਨੇਗਰ ਹੈਗਾ ਨਾ ਇਹ ਸਾਡੇ ਪੇਟ ਦੇ ਵਿੱਚ ਸੜਨ ਪੈਦਾ ਕਰਦਾ ਹੈ ਐਸੀਟਿਕ ਐਸਿਡ ਬਣਾਉਂਦਾ ਹੈ ਨਾ ਇਹ ਜਿਹੜਾ ਐਪਲ ਦਾ ਸ਼ੂਗਰ ਤੋਂ ਜਿਹੜਾ ਐਲਕੋਹਲ ਤੋਂ ਐਸੀਟਿਕ ਐਸਿਡ ਬਣਿਆ ਦੁਬਾਰਾ ਬੋਲਾਂ ਐਪਲ ਦੀ ਸ਼ੂਗਰ ਤੋਂ ਜਿਹੜੀ ਐਲਕੋਹਲ ਕੱਢੀ ਆਪਾਂ ਉਸ ਤੋਂ ਬਾਅਦ ਜਿਹੜਾ ਐਸੀਟਿਕ ਐਸਿਡ ਬਣਿਆ ਉਹ ਸਾਡੇ ਪੇਟ ਦੇ ਇੰਟਸਟਾਈਨ 'ਚ ਜਾ ਕੇ ਖਾਣੇ ਨੂੰ ਇਹ ਹੋਰ ਸਾੜਦਾ ਅਤੇ ਮੈਂ ਤੁਹਾਨੂੰ ਸੁਣਾਇਆ ਸੀਗਾ ਨਾ ਪ੍ਰੋਬਾਇਟਿਕ ਪ੍ਰੀਬਾਇਟਿਕ ਅਤੇ ਇਹ ਹੈਲਪ ਕਰਦਾ ਸਾਡੇ ਪ੍ਰੋਬਾਇਟਿਕ ਪ੍ਰੀਬਾਇਟਿਕ ਦੇ ਕੰਮ ਨੂੰ ਇਹ ਜ਼ਿਆਦਾ ਸੜਨ ਹੋਏਗੀ ਜ਼ਿਆਦਾ ਨਿਊਟ੍ਰੀਅੰਟਸ ਐਬਜ਼ੋਰਬ ਹੋਣਗੇ ਬੋਡੀ ਦੇ ਵਿੱਚ ਅਤੇ ਲੀਵਰ ਫੈਟੀ ਘਟੇਗਾ ਹਾਂਜੀ ਬੱਚੇ ਗ੍ਰੇਡ 2 ਕੇ ਲੀਏ ਦੇਖੋ ਮੈਂ ਜੋ ਬਤਾਈ ਆਪਕੋ ਸਾਰੀ ਠੀਕ ਹੈ ਇਹੀ ਹੈ ਔਰ ਡਾਇਟ ਫਾਲੋ ਕਰਨੀ ਹੈ ਔਰ ਐਕਸਰਸਾਈਜ਼ ਕਰਨੀ ਹੈ ਤਿੰਨ ਚੀਜ਼ਾਂ ਹੈ ਠੀਕ ਹੈ ਅਤੇ ਧਿਆਨ ਰੱਖੀਏ ਜਹਾਂ ਜਿਸ ਮੈਂ ਕਹਿੰਦਾ ਕਿ ਜਿਹੜੇ ਬੰਦੇ ਬਿਲਕੁਲ ਠੀਕ ਨੇ ਉਹ ਠੀਕ ਰਹਿਣ ਜਿਹੜੇ ਬੰਦੇ ਜਿਸ ਸਟੇਜ 'ਤੇ ਬੈਠੇ ਨੇ ਮੇਰੀ ਵੀਡੀਓ ਦੇਖ ਕੇ ਉਸ ਸਟੇਜ 'ਤੇ ਘੱਟ ਤੋਂ ਘੱਟ ਰਹਿਣ ਯਾਰ ਹੈ ਨਾ ਜਾਂ ਉਸ ਤੋਂ ਦਵਾਈ ਖਾ ਕੇ ਜੋ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਉਸ ਤੋਂ ਥੱਲੇ ਆਉਣ ਮੇਰਾ ਮੋਸ਼ਨ ਮੇਰਾ ਮਤਲਬ ਕਿ ਮਤਲਬ ਇਹੀ ਹੈ ਵੀਡੀਓ ਬਣਾਉਣ ਦਾ ਅਤੇ ਕਿ ਤੁਸੀਂ ਸਾਰੇ ਲੋਕ ਰਾਜੀ ਖੁਸ਼ੀ ਰਹੋ ਅਤੇ ਇਹ ਧਿਆਨ ਨਾਲ ਸੁਣੋ ਜੋ ਮੈਂ ਬੋਲ ਰਿਹਾ ਮੈਂ ਪ੍ਰੋਪਰ ਤਾਂ ਮੈਂ ਔਥੈਂਟਿਸਿਟੀ ਨਾਲ ਬੋਲ ਰਿਹਾ ਹਾਂਜੀ ਬੱਚੇ ਹੋਰ ਹਾਂ ਤੁਹਾਨੂੰ ਸੁਣਿਆ ਸੀ ਨਾ ਪੰਪਕਿਨ ਸੀਡਸ ਹੈ ਨਾ ਹੁਣ ਡਰਾਈ ਇਹ ਨਹੀਂ ਹੈ ਕਿ ਹੁਣ ਗਾਹ ਹੀ ਪਾ ਦਿਉ ਇਸ ਤਰ੍ਹਾਂ ਨਹੀਂ ਹੈ ਅਤੇ ਕੈਲਰੀਜ਼ ਦੇਖ ਕੇ ਦੋ ਚਮਚ ਹੈ ਨਾ ਪੰਪਕਿਨ ਦੇ ਚੀਆ ਦੇ ਪੰਪਕਿਨ ਚੀਆ ਦੇ ਕੇ ਦੋ ਚਮਚ ਅਤੇ ਇਹ ਆਪਾਂ ਪਾ ਸਕਦੇ ਹਾਂ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਛੋਟੀ ਛੋਟੀਆਂ ਲਾਈਵ ਜਿਹੜਾ ਮੈਂ ਹੁੰਦਾ ਹੈ ਤੁਹਾਨੂੰ ਪਸੰਦ ਆਇਆ ਹੋਏਗਾ ਅਤੇ ਮੈਂ ਹੁੰਦਾ ਰਹਾਂਗਾ ਅੱਗੇ ਲਾਈਵ ਅਤੇ ਹੋਰ ਕੋਈ ਗਲਤੀ ਹੋਵੇ ਮੇਰੇ ਤੋਂ ਤਾਂ ਮਾਫ਼ ਕਰਨਾ ਵੈਸੇ ਮੈਂ ਕੋਸ਼ਿਸ਼ ਤਾਂ ਕਰਦਾ ਟਾਈਮ ਸਿਰ ਕਰਾਂ ਲਾਈਵ ਅੱਜ ਮੈਂ 4 ਵਜੇ ਬਹਿਣਾ ਸੀਗਾ ਪਰ ਕੋਈ ਉੱਥੇ ਐਮਰਜੈਂਸੀ ਮਰੀਜ਼ ਆ ਗਿਆ ਅਤੇ ਫਿਰ ਮੈਂ ਲੇਟ ਬੈਠਾ ਇੰਨੀ ਮਾਫ਼ੀ ਹੋਣੀ ਚਾਹੀਦੀ ਹੈ ਚੰਡੀਗੜ੍ਹ ਤੋਂ ਮੇਰੇ ਸਟਾਫ ਵੱਲੋਂ ਸਟਾਫ ਦੇ ਵਿੱਚ ਮੜੋਂ ਡਾਕਟਰ ਮੜੋਨਾ ਹੈ ਇੱਕ ਮੋਨਾ ਆਪਣੀ ਕੈਮ ਗਰਲ ਮੋਨਾ ਹੈਗੀ ਹੈ ਅਤੇ ਇੱਕ ਮੇਰਾ ਨਵਾਂ ਮੁੰਡਾ ਹੋਰ ਰੱਖਿਆ ਨਾਮ ਨਹੀਂ ਪਤਾ ਮੈਨੂੰ ਕੀ ਹੈ ਉਹਦਾ ਨੀਰਜ ਉਹਦੇ ਵੱਲੋਂ ਸਤਿ ਸ਼੍ਰੀ ਅਕਾਲ